जी दोस्तों, रेडियो चंद प्रदेश इतु से सुन रहे हो। चंद प्रदेश रेडियो ते गगनदीप एक बार फिर तो हाजिर है प्रोग्राम लेके, जिसका नाम है दीप लाइव शो। चुगली करने वाले की कदे भी परवाह ना करो, क्योंकि पिठ दे पिछे गल करने वाले हमेशा पिछे ही रहंदे ने, अग्गे नहीं आउंदे। सो इस करके अजिहे लोग तुहानू भी पिछे खिंचण की कोशिश करदे ने, पर तुसी पिछे नहीं होना, क्योंकि चुगलियां उन्हां दी आउंदियां ने जिन्हां दे विच कुछ न कुछ कढ़न पाउण नूं हुंदा। सो इस करके हमेशा इस गल का ख्याल रखो, जे तुहाडी कोई चुगली करदा तां इट मीनस तुहाडे च कुछ न कुछ खास ते हैगा ही आ। सो अपने आप नूं पहचान के अगे वधदे जाओ, पिठ दे पिछे गल्लां करन वालियां नूं पिछे ही रखदे जाओ, क्योंकि ओह तुहाडे अगे वधण दी चर्चा अपने आप करदे रहिंदे ने। जे उन्हां दीआं गल्लां ते तवज्जो दोगे तां फिर तुसीं वी किते ना किते पिछले काफिले दे विच शामिल हो जाओगे। सो इस करके पिठ दे पिछे जो भी हुंदा हुंदा रहण दो, पर अपनी मंजिल वल अपनी नज़र तिखी करके रखो, क्योंकि बहुत सारियां औकड़ां नूं पार करदे तुसीं उस मंजिल तक पहुंचदे हो, ते जदों मंजिल ते पहुंच जांदे हो फिर ये गल्लां बहुत छोटियां रह जांदियां ने। सो इस करके हमेशा अपनी मंजिल दे वल वधदे जाओ, ते गल्लां करन वालियां नूं करदे रहण दो। अपनी सोच विचार जिहड़ी है ओह अपने हिसाब दे नाल अपने आप तय करो कि तुसीं किहड़ी गल करनी है, किहड़ी गल दे नाल चलना ते किवें जिंदगी च हासिल करनी है तरक्की। उम्मीद है तुहानूं सारिआं नूं अज दा इह विचार चंगा लग्गिआ होएगा। सो प्रोग्राम दे विच की खास है, प्रोग्राम दे विच गल्लां बातां दी सांझ पावांगे। गल्लां बातां दी सांझ दे नाल नाल गीत संगीत दा सिलसिला वी रहेगा इस प्रोग्राम दे विच निरंतर जारी। तुहानूं अज गीत असीं वी सुणावांगे, पर तुहाडे तों गीत सुणांगे ते नाल सांझ पावांगे गल्लां दी। गल्लां होणगीआं तुहाडीआं जो तुसीं इस मंच ते करोगे सांझियां साडे नाल। सो प्रोग्राम दी शुरुआत अज इक गीत दे नाल करांगे, ते इस गीत दे बारे खास गल्लां कुछ ने ओह जरूर तुहाडे नाल सांझियां करांगे। सो प्रोग्राम दे विच गल्लां बातां दी सांझ पाउण दे लई साडा अज दा विशा की होगा। विषय अज बड़ा इंटरेस्टिंग जा सो कमाल दी गल है ना, किस्मत जागदी कदे नहीं किसी दी, कदे कदे किसी दी जाग जांदी है ते हैरानी भी हुंदी है, ते सरप्राइज जड़े हुंदे आ या मिरेकल्स आपां कह दिंदे आ, जिन्हां नूं जादू कह दिंदे आ, एकदम कदे किसी दी जिंदगी च हो जांदे ने ते बड़ा चंगा लगदा। सो अज उसे तरह दे मिरेकल दे नाल जुड़ी हुई गल बात आपां इस प्रोग्राम च सांझी करांगे। सो अज दा विषय रहेगा लॉटरी। कदे तुहाडी जिंदगी दे विच तुहाडी लॉटरी निकली है? हां, एक ओर स्क्रैच करने वाली लॉटरी भी होंदी है। कई बार किस्मत दे विच जो चीज तुसीं सोची नहीं होंदी अचानक तुहानूं मिल जांदी है, ते जिहनूं कहिंदे ने वी साडी खुशी तां कोई टिकाणा ही नहीं रहिंदा, सानूं पता ही नहीं लगदा वी वाह असीं इह चीज नूं किवें हासिल कर लिया, या किवें रब ने साडी किस्मत च इह चीज लिखती जदों कि सानूं तां इस चीज दी उम्मीद ही नहीं सी। सो अज दे इस प्रोग्राम दे विच इही गल्लां बातां दी सांझ पावांगे कि ओह किहड़ियां चीजां ने जिहड़ियां इक लॉटरी दी तरह तुहानूं तुहाडी जिंदगी दे विच मिलियां ने, ते तुहानूं लग्गिया होवे कि वाकई जी ਇਸ ਗੱਲ ਦੇ ਕਰਕੇ ਤਾਂ ਮੇਰੀ ਲਾਟਰੀ ਲੱਗ ਗਈ। ਅੱਛਾ, ਕਦੇ ਲਾਟਰੀ ਵੀ ਲੱਗੀ ਹੋਵੇ ਆ, ਦੀਵਾਲੀ ਬੰਪਰ ਲੋਹੜੀ ਬੰਪਰ ਆਪਾਂ ਬੜੇ ਪਾਉਂਦੇ ਹਾਂ ਨਾ, ਕਦੇ ਇਹਨਾਂ ਦੇ ਵਿੱਚ ਥੋੜੇ ਬਹੁਤ ਪੈਸੇ ਨਿਕਲੇ ਹੋਣ, ਇਹ ਵੀ ਤੁਸੀਂ ਅੱਜ ਸਾਨੂੰ ਦੱਸ ਸਕਦੇ ਹੋ। ਕਦੇ ਅਚਾਨਕ ਜੇ ਕਿਸੇ ਚੀਜ਼ ਦੇ ਕਰਕੇ ਤੁਹਾਡੀ ਲਾਟਰੀ ਲੱਗੀ ਹੋਵੇ, ਤੇ ਜਿਹਨੂੰ ਕਹਿੰਦੇ ਨਾ ਚਾਹ ਹੀ ਨਾ ਸੰਭਾਲਿਆ ਜਾਂਦਾ ਹੋਵੇ, ਧਰਤੀ ਤੇ ਪੱਬ ਹੀ ਨਾ ਲੱਗਦੇ ਹੋਣ। ਸੋ ਇਸ ਵੇਲੇ ਸਾਡੇ ਨਾਲ ਦੋਸਤ ਰੋਤੇ ਜਿਨ੍ਹਾਂ ਦੀ ਸਾਂਝ ਬਣ ਗਈ ਆ, ਜਸਵਿੰਦਰ ਜੀ ਵਿਨੀਪੈਗ ਤੋਂ ਜੁੜੇ ਹੋਏ ਨੇ, ਪਰ ਨਾਲ ਨਾਲ ਉਸ ਤੋਂ ਪਹਿਲਾਂ ਬਲਵੀਰ ਸੈਣੀ ਜੀ ਅੱਜ ਪ੍ਰੋਗਰਾਮ ਦੇ ਵਿਚ ਸਭ ਤੋਂ ਪਹਿਲਾਂ ਪਹੁੰਚੇ ਨੇ। ਸੋ ਇਸ ਕਰਕੇ ਪਹਿਲਾਂ ਆਪਾਂ ਗੱਲਬਾਤ ਦੀ ਸਾਂਝ ਜਿਹੜੀ ਹੈ ਬਲਵੀਰ ਸੈਣੀ ਜੀ ਨਾਲ ਪਾਵਾਂਗੇ, ਉਸ ਤੋਂ ਬਾਅਦ ਜਸਵਿੰਦਰ ਜੀ ਤੁਹਾਡੇ ਵੱਲ ਵੀ ਆਵਾਂਗੇ। ਪ੍ਰੋਗਰਾਮ ਦਾ ਫੋਨ ਨੰਬਰ ਮੈਂ ਜ਼ਰੂਰ ਨੋਟ ਕਰ ਲਓ, ਉਸ ਨੂੰ ਬੋਲ ਦਿੰਦੀ ਹਾਂ ਜੀ, +91 ਜ਼ਰੂਰ ਲਗਾ ਲਿਓ, 7626893091। ਭਾਰਤੀ ਸਟੂਡੀਓ ਦਾ ਨੰਬਰ ਹੈ, ਮੈਂ ਫਿਰ ਰਿਪੀਟ ਕਰ ਦਿੰਦੀ ਹਾਂ, +91 ਲਗਾ ਕੇ 7626893091। ਤੇ ਅੱਜ ਤਮਾਮ ਜਿਹੜੇ ਸਾਡੇ ਸਰੋਤੇ ਨੇ ਉਹਨਾਂ ਕੋਲੇ ਪੋਸਟਰ ਲੇਟ ਪਹੁੰਚਿਆ, ਇਸ ਲਈ ਮੈਂ ਮਾਫੀ ਚਾਹੁੰਦੀ ਹਾਂ। ਸੋ ਬਿਲਕੁਲ ਨੈਟਵਰਕ ਦੀ ਥੋੜੀ ਜਿਹੀ ਦਿੱਕਤ ਸੀ ਜਿਹਦੇ ਕਰਕੇ ਪੋਸਟਰ ਤੁਹਾਡੇ ਤੱਕ ਪਹੁੰਚ ਨਹੀਂ ਪਾ ਰਿਹਾ ਸੀ, ਪਰ ਜਦੋਂ ਹੀ ਨੈਟ ਚੱਲਿਆ ਤੇ ਪੋਸਟਰ ਪਹੁੰਚ ਗਿਆ, ਤੇ ਪੋਸਟਰ ਦੇ ਨਾਲ ਹੀ ਆਪਾਂ ਵੀ ਰੇਡੀਓ ਤੇ ਆ ਗਏ, ਕਿਉਂਕਿ ਮੈਨੂੰ ਤੇ ਲੱਗਦਾ ਸੀ ਸ਼ਾਇਦ ਅੱਜ ਮੇਰੇ ਤੋਂ ਵੀ ਔਨ ਏਅਰ ਜਾਇਆ ਨਹੀਂ ਜਾਣਾ, ਪਰ ਲੱਗਦਾ ਵੀ ਆਪਣੀ ਸਾਰਿਆਂ ਦੀ ਰੱਬ ਨੇ ਸੁਣ ਲਈ, ਇਸ ਕਰਕੇ ਪ੍ਰੋਬਲਮ ਦੂਰ ਹੋ ਗਈ ਤੇ ਆਪਾਂ ਸਾਰੇ ਆ ਗਏ। ਤੇ ਅੱਜ ਨਾ ਇੱਕ ਰਚਨਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੁਣਾਉਂਗੀ, ਫਿਰ ਸਾਡੇ ਸਰੋਤੇ ਆ ਜਿਨ੍ਹਾਂ ਦੇ ਨਾਲ ਆਪਾਂ ਸਾਂਝੇ ਜ਼ਰੂਰ ਪਾਵਾਂਗੇ, ਕਿਉਂਕਿ ਇਹ ਰਚਨਾ ਮੇਰੇ ਕੋਲੇ ਕੱਲ ਆਈ ਸੀ, ਪਰ ਕੱਲ ਮੇਰੇ ਕੋਲੇ ਸਮਾਂ ਨਹੀਂ ਬਚਿਆ ਸੀ ਇਸ ਨੂੰ ਪੜ੍ਹਨ ਦਾ। ਤੇ ਅੱਜ ਆਪਾਂ ਥੋੜੇ ਜਿਹੇ ਰੂਲ ਵੀ ਪ੍ਰੋਗਰਾਮ ਦੇ ਨਿਰਧਾਰਿਤ ਕੀਤੇ ਨੇ ਕਿ ਅੱਜ ਪ੍ਰੋਗਰਾਮ ਦੇ ਵਿੱਚ ਲਾਸਟ ਦੇ 5 ਮਿੰਟ ਦੇ ਵਿੱਚ ਆਪਾਂ ਕੋਈ ਕਾਲ ਨਹੀਂ ਲਵਾਂਗੇ, ਤੁਹਾਡੇ ਸੁਨੇਹੇ ਪੜ ਕੇ ਜਾਵਾਂਗੇ। ਸੋ ਹੁਣ ਸੁਨੇਹੇ ਪੈਂਡਿੰਗ ਕਿਸੇ ਦੇ ਵੀ ਰੱਖਣੇ ਨਹੀਂ ਆ, ਕਿਉਂਕਿ ਵਾਕਈ ਜਦੋਂ ਤੁਹਾਡੇ ਸੁਨੇਹੇ ਰਹਿ ਜਾਂਦੇ ਨੇ ਤੇ ਫਿਰ ਮਨ ਦੇ ਵਿੱਚ ਮੇਰੇ ਵੀ ਮਲਾਲ ਰਹਿੰਦਾ, ਤੇ ਤੁਹਾਨੂੰ ਵੀ ਲੱਗਦਾ ਕਿ ਤੁਸੀਂ ਬਹੁਤ ਮਿਹਨਤ ਕਰਦੇ ਹੋ ਤੇ ਤੁਹਾਡੇ ਸੁਨੇਹੇ ਪਹੁੰਚ ਨਹੀਂ ਪਾਉਂਦੇ। ਸੋ ਮੋਹਨ ਜੀ ਬਠਿੰਡਾ ਤੋਂ ਕੱਲ ਸਾਡੇ ਨਾਲ ਬਹੁਤ ਸੋਹਣੀ ਉਹਨਾਂ ਨੇ ਰਚਨਾ ਲਿਖੀ ਸੀ, ਆਪਾਂ ਹੁਣ ਉਹਦੀ ਨਾ ਸਾਂਝ ਪਾਉਣ ਲੱਗੇ ਹਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਬਲਵੀਰ ਸੈਣੀ ਜੀ ਜਿਹੜੇ ਆ ਉਹਨਾਂ ਦੇ ਨਾਲ ਗੱਲਬਾਤ ਸਾਂਝੀ ਕਰਾਂਗੇ। ਸੋ ਮੋਹਨ ਜੀ ਲਿਖਦੇ ਸੀ ਜੀ, ਮੋਹਨ ਸਿੰਘ ਬਠਿੰਡੇ ਵਾਲਾ, ਕਦੇ ਕਦਾਈ ਆਵੇ ਗਿਆਨ ਗਲਾਟੀ ਕਵਿਤਾ ਦੇ ਵਿੱਚ, ਕੀ ਨਾਮ ਇਸ ਦਾ ਵੀ ਪਾਵੇ, ਭੀਮ ਪਤਾ ਨੀ ਰੋਜ਼ ਰੋਜ਼ ਕਿਵੇਂ ਕਾਲ ਮਿਲਾਉਂਦਾ, ਸਾਡੀ ਵਾਰੀ ਤਾਂ ਬਸ ਬੀਜ਼ੀ ਟੋਨ ਹੀ ਆਉਂਦਾ,
हम हार के बह जाने यही मन समझाइए, छड़ परे हुण मोहन से कौन नूपुर चढ़ाइए, कौन नूपुर चढ़ाइए। क्या बात है जी, कोट नूपुर चढ़ाइए, छड़ परे हुण मोहन से कोट नूपुर चढ़ाइए। क्या बात है जी, बहुत सोहनी रचना मोहन जी। सो कल बिल्कुल रह गई सी, पर अज थोड़ी इस रचना दे नाल असी प्रोग्राम की शुरुआत की है। अज मेरे को जेड़े जेड़े नवे नंबर आने, जेड़े भी साढ़े नवे स्रोते इस मंच से आना चाहते हैं, तो बिल्कुल कॉल कर सकते हो जी, थोड़े नाल भी साल पावांगे, क्योंकि मेरे को कल काफी मैसेज आए कि तुसी नवे स्रोतियों मौका नहीं देंगे। सो अपने आप नवे पुराने नहीं करना, तुहानू सब नू मौका मिलूगा। जे थोड़ा नंबर नहीं लगता तो कोई गल नहीं, आप किसी न किसी तरीके तुहानू जरूर इस प्रोग्राम च लैके आवांगे। पर हां जरूर तुसी नाराज नहीं होना किसी ने भी इस प्रोग्राम के इस मंच के नाल। ते लो हुण आपां सब तो पहले बलवीर सैनी जी नाल सांझ पाउणे आ। विशा याद रखियो, लाटरी अचानक लगी होवे, कदे स्क्रैच करके लगी होवे, कदे 100 रुपए की पाई होवे, 200 रुपया निकल आया होवे। वैसे एक गल है, जो आपां लाटरी पहुंच जाने ना, इच्छा ते उम्मीद तो ना करोड़ां दी हुंदी आ। फिर मन समझा लेना कोई नहीं, लख वाली भी निकल ही चल जूगा, और 50,000 वाली भी बहुत है। पर कमाल की गल है ना, जदों भी निकलती है 100-50 वाली, ते कर्म वाले लोग हुंदे आ जिहड़े करोड़ां दीआं लाटरियां लजांदे ने। पर फिलहाल बलवीर सैनी जी नाल चलदे आं जी, आपां वेखदे आं इन्हां नूं कि लाटरियां निकलियां ने, किन्नी वारी जिंदगी दे विच लाटरियां निकल के किस्मत चमकाई है। सो बलवीर सैनी जी, स्वागत प्रोग्राम च। गगन जी ते दीप लाइव सुनदे सारे दोस्तां नूं प्यार भरी सत श्री अकाल जी। तुहानूं भी प्यार भरी सत श्री अकाल। मोहन जी, लाटरी लुटरी पा के आए हो, लवा के आए हो? गगन जी, लाटरी है जेहड़ी एक कह सकते जुआ ही है प्योरली, ते असी बेसिकली लालची है। असी इन्ने क ज्यादा उसके लाटरी आले चक्कर च भी हो गए हुए हैं कि इहदे नां ते धोखेबाजी भी हो रही है कि तुहाडा मैसेज आ जांदा तुहाडी इन्ने लख दी लाटरी निकल आई है, इन्ने लख डॉलर दी, नंबर संपर्क करते हैं, जेडे अपने को भी अगले की लाटरी अगले लै जाने। बिलकुल बिलकुल। अमन जी, मैं 2002 दिसंबर लिया सैमसंग दा मोनीटर। अच्छा, पहला मोनीटर जी साडे घर च स्क्रैच कार्ड सी। अच्छा, ते ओ स्क्रैच किया ता मोबाइल निकला है R220 डंडी वाला मोबाइल सी 2002 च। अच्छा, ते साडे घर च ओ पहला मोबाइल सी, मेनू मोबाइल मिल गया, आसे पासे उदो है नहीं सी किसे कोल मोबाइल। अच्छा, मेरी पोस्टिंग इस्माइलाबाद सी ढेरे वाल, ते मेनू बड़ा फायदा रहा ओदा मोबाइल दा। क्या बात, क्योंकि 2 घंटे का मेरा बस का रन सीगा, कितने लेट हो जाना तो आपा कॉल कर लेनी सी, मैं बस थोड़ा जा खराब हो गई है, लेट आ रहा है। उन्होंने दिन च बहुत ज्यादा यूटिलिटी सी मोबाइल की, हुण भी बथेरी है, हुण तां इनडिस्पेंसेबल हो गया मोबाइल। बाकी ओही गल है भी लालच है सानू, जिहड़ा असी लाटरी ना भी पाई होवे तां भी जदों आ गया तां कहंदे भी इन्ने नंबर ते करो, असी डायल भी कर लैंदे आं। हुण इक होर नवा साडे आया बैंक दे, साडे दे पंजाब नेशनल बैंक दे 130 साल हो गए ने, ते उन्होंने इक दा 130 साल दा बना के ना कर दिता, ते 4 क्वेश्चन पुछ ले। अच्छा। ओ क्वेश्चन भी कदे थोड़े अपने बारे सीगे चारो, है ना। मैं फटाफट कर दिते, मेरे ब्रदर ने भेजा सीगा, हालांकि मैं फिर अपना ग्रुप देखा रिटायरी दे ग्रुप च, ओहदे च पहले मैसेज आया होया सीगा भी ए फेक है ना करियो तुसी। अच्छा, ते फिर अगे फिर उन्हां दा सीगा भी तुसी एने अगे बंदिया नू होर ए शेयर करो, है ना। बिलकुल, शेयर करदे करदे दिमाग च मेरे च खट गई, मैं उथे ही छड दिता उन्हू। बच गया जी मैं, बाल बाल बचे। सौखे जे सवाल वेख के कई बार आपां फस जांदे आ। हां जी हां जी हां जी, लाटरी दा ही तंदा। थैंक यू जी, मैं ज्यादा टाइम लै गया। नहीं, बहुत सोहनिया गल्ला बलवीर सैनी जी, बहुत बहुत शुक्रिया। ते नाल नाल अज प्रोग्राम दे विच तुसी साडे पहले कॉलर बने, सो बहुत वधिया लग्या। ते लो हुण आपां जसविंदर जी नाल सांझ बनाउणे आ, ते मेरे कोले सुनेहे बड़े पहुंच गए ने लाटरियां दे, सो वाकई लाटरियां दीआं गल्लां करांगे। ते इक मेरे भी ज़हन दे विच लाटरी नाल जुड़ी ही इक गल जिहड़ी आ रही है, जरूर सांझी करदे, पर पहले जसविंदर जी नाल सांझ बना लईए। जसविंदर जी, स्वागत प्रोग्राम च। ਜੀ ਗਗਨ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਇੱਕ ਨਿੱਕਾ ਜਿਹਾ ਗੀਤ, ਇੱਕ ਲਾਈਨ ਦਾ ਨਾ, ਜੋ ਜਦੋਂ ਇੰਡੀਆ ਹੁੰਦੇ ਸੀਗੇ ਤਾਂ
ਉਹ ਲੋਹੜੀ ਜਾਂ ਦੀਵਾਲੀ ਨੂੰ ਇੱਕ ਲਾਟਰੀ ਟੀਵੀ ਤੇ ਐਡ ਆਉਂਦੀ ਹੁੰਦੀ ਸੀ, ਗੁਰਪ੍ਰੀਤ ਘੁੱਗੀ ਆਉਂਦਾ ਹੁੰਦਾ ਸੀ ਨਾ, ਉਹ ਕਹਿੰਦਾ ਹੁੰਦਾ ਸੀ ਟਿਕਟ 100 ਰੁਪਏ ਦੀ ਤੇ ਇਨਾਮ 2 ਕਰੋੜ ਦਾ, ਹੁਣ ਦੇਖੀ ਤੇਰਾ ਮਾਈਆ ਨੀ ਦੁੱਖ ਤੇਰੇ ਤੋੜਦਾ। ਉਹ ਮਤਲਬ ਕਿਵੇਂ ਗਾ ਕੇ ਕਹਿੰਦਾ ਹੁੰਦਾ, ਹੁਣ ਦੇਖੀ ਤੇਰਾ ਮਾਈਆ ਨੀ ਦੁੱਖ ਤੇਰੇ ਤੋੜਦਾ, ਐ ਕਰਕੇ ਕਹਿੰਦਾ ਸੀ ਉਹ ਨਾ। ਵਾਹ ਜੀ ਵਾਹ, ਜੇ ਲਾਟਰੀ ਨਿਕਲਾ ਹੀ ਹਾਂਜੀ ਹਾਂ ਤੇ ਪਰ ਗਗਨ ਮੇਰਾ ਲਾਟਰੀ ਨਾ ਕੋਈ ਬਹੁਤਾ ਐਕਸਪੀਰੀਅੰਸ ਹੈ ਨੀ, ਆਪਾਂ ਨੂੰ ਮੇਲਾ ਤਾਂ ਇੱਕ ਅੱਧੀ ਵਾਰ ਪਾਈ ਵੀ ਹੋਣੀ ਹੈ, ਇੱਥੇ ਵੀ ਪਾਉਂਦੇ ਨੇ ਲੋਕ, ਨਿਕਲੀ ਨੁਕਲੀ ਨੀ ਹੈਗੀ ਕਦੇ ਇਸ ਲਈ ਹੁਣ ਆਪਾਂ। ਪਰ ਮੈਨੂੰ ਐ ਸੀ ਜਿਹੜੇ ਆਪਣੇ ਆਪਣੇ ਉਹ ਦਿਓਰ ਭਰਜਾਈ ਦੀ ਜੋੜੀ ਹੈ ਨਾ ਗੀਤ ਗਾਉਣੇ ਵਾਲੀ, ਉਹ ਮੈਨੂੰ ਐ ਸੀ ਮੈਂ ਕਿਹਾ ਸ਼ਾਇਦ ਅੱਜ ਉਹ ਆਉਣਗੇ ਗੀਤ ਲੈ ਕੇ ਕੋਈ ਨਾ ਕੋਈ, ਜੇ ਇਹ ਨਾ ਇੱਕ ਅੱਧਾ ਕੋਈ ਜੇਠ ਭਰਜਾਈ ਵਾਲਾ ਵੀ ਲਿਆਉਣ ਤਾਂ ਵੀ ਵਧੀਆ ਲੱਗੂ। ਜਿਹੜੇ ਗਿੱਲ ਮੈਡਮ ਨੇ ਮੈਨੂੰ ਟਿਕਟਾਂ ਭੇਜਣੀ ਨੇ, ਦੋ ਆਪਾਂ ਇਹਨਾਂ ਨੂੰ ਦੇ ਦੇਣੀ ਨੇ, ਇਹਨਾਂ ਦਾ ਅਮਰੀਕਾ ਟੂਰ ਕਢਾ ਦਾਂਗੇ ਜਦੇ। ਆ ਵੇਖ ਲੋ ਮੈਸੇਜ ਆ ਗਿਆ, ਕਹਿੰਦੇ ਗੀਤ ਤਾਂ ਲਿਆਵਾਂਗੇ, ਪਹਿਲਾਂ ਵਾਲਾ ਤੋਹਫਾ ਪੈਂਡਿੰਗ ਪਿਆ ਸਾਡਾ ਕੁੜਤੇ ਪਜਾਮੇ ਦੇ ਸੂਟ ਵਾਲਾ। ਚਲੋ ਉਹ ਵੀ ਦੇ ਦਾਂਗੇ, ਕੋਈ ਗੁੱਸਾ ਕਰਨ ਵਾਲੀ ਗੱਲ ਨੀ। ਜੇਠ 200 ਕਿਲੋਮੀਟਰ ਦੂਰ ਬੈਠਾ ਤੇ ਭਰਜਾਈ ਇੱਧਰ ਬੈਠੀ ਹੈ ਤੇ ਕੋਈ, ਪਰ ਸਾਡਾ ਐਂਟਰਟੇਨਮੈਂਟ ਹੋ ਜਾਣਾ ਗੱਡੀਆਂ ਚਲਾਉਂਦੇ ਨਾ। ਪਰ ਇਹ ਹੋ ਗਿਆ ਵੀ ਜਦੋਂ ਤੁਹਾਡੇ ਕੋਲ ਟਿਕਟਾਂ ਪਹੁੰਚਣਗੀਆਂ ਨਾ, ਉਦੋਂ ਪਹਿਲਾਂ ਤੁਹਾਨੂੰ ਸੂਟ ਪਹੁੰਚਾਉਣੇ ਪੈਣੇ ਨੇ, ਇੱਕ ਚੇਨ ਬਣ ਗਈ ਹੁਣ। ਇੱਕ ਗਾਣਾ ਸੀ ਦਿਓਰ ਤਰੇ ਦੇ ਘਰ ਨੀ ਫਿਰ ਛਣ ਛਣ ਹੋ ਜੂ, ਹਨਾ ਇੱਕ ਗਾਣਾ ਬਹੁਤ ਚੱਲਿਆ ਸੀਗਾ ਉਹ, ਇਸ ਤਰ੍ਹਾਂ ਦੇ ਗਾਣੇ ਸੁਣਾਇਆ ਕਰਾਂਗੀ। ਓਕੇ ਜੀ, ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਜਸਵਿੰਦਰ ਜੀ। ਸੋ ਬਿਲਕੁਲ ਜੀ, ਤੁਸੀਂ ਜਿਹੜਾ ਸਾਡੀ ਹਿੱਟ ਜੋੜੀ ਦਿਓਰ ਭਰਜਾਈ ਦੀ, ਉਹਨਾਂ ਦੇ ਲਈ ਇੱਕ ਸੁਜੈਸ਼ਨ ਹੈ ਵੀ ਭਾਈ ਨਵਾਂ ਗਾਣਾ ਲੈ ਕੇ ਆਉਣ, ਤੁਸੀਂ ਤਾਂ ਗਾਣਾ ਵੀ ਦੱਸ ਗਏ ਹੋ। ਸੋ ਕੋਈ ਗੱਲ ਨੀ, ਸਾਡੀ ਇਹ ਜੋੜੀ ਜਿਹੜੀ ਹੈ ਗਾਣਾ ਜ਼ਰੂਰ ਲਿਆਊਗੀ, ਪਰ ਨਾਲ ਨਾਲ ਤੁਸੀਂ ਨੀ ਭੁੱਲਣਾ ਵੀ ਤੁਸੀਂ ਵੀ ਉਹਨਾਂ ਨਾਲ ਵਾਅਦਾ ਕੀਤਾ ਹੋਇਆ, ਸੂਟ ਤੇ ਕੁੜਤਾ ਪਜਾਮਾ ਹਜੇ ਪੈਂਡਿੰਗ ਹੈ, ਜਦੋਂ ਉਹ ਮਿਲੂਗਾ ਮੈਨੂੰ ਲੱਗਦਾ ਅਗਲਾ ਗਾਣਾ ਉਦੋਂ ਹੀ ਤਿਆਰ ਹੋਊਗਾ। ਫਿਲਹਾਲ ਸਾਡੇ ਨਾਲ ਖੁਸ਼ਹਾਲ ਸਿੰਘ ਮੱਲ ਜੀ ਜੁੜ ਗਏ ਨੇ, ਆਓ ਫਿਰ ਖੁਸ਼ਹਾਲ ਜੀ ਵੱਲ ਚੱਲਦੇ ਹਾਂ ਜੀ, ਦੇਖਦੇ ਹਾਂ ਖੁਸ਼ਹਾਲ ਜੀ ਕੀ ਖਾਸ ਗੱਲ ਆਪਣੇ ਨਾਲ ਲੈ ਕੇ ਆਏ ਨੇ ਲਾਟਰੀਆਂ ਦੇ ਨਾਲ ਜੁੜੀ ਹੋਈ। ਮੈਂ ਸੁਨੇਹੇ ਵੀ ਪੜ੍ਹਨੇ ਨੇ ਤੇ ਮੇਰੇ ਵੀ ਆਪਦੇ ਜਹਿਨ ਚ ਲਾਟਰੀਆਂ ਨਾਲ ਜੁੜੀਆਂ ਬਹੁਤ ਸਾਰੀਆਂ ਗੱਲਾਂ ਘੁੰਮੀ ਜਾਂਦੀਆਂ ਨੇ, ਸੁਣਾਉਂਗੀ ਮੈਂ, ਪਰ ਪਹਿਲਾਂ ਆਪਾਂ ਖੁਸ਼ਹਾਲ ਜੀ ਤੋਂ ਸੁਣੀਏ ਕਿ ਖੁਸ਼ਹਾਲ ਜੀ ਕੀ ਕਹਿੰਦੇ ਨੇ ਲਾਟਰੀ ਦੇ ਬਾਰੇ। ਖੁਸ਼ਹਾਲ ਜੀ, ਸਵਾਗਤ ਪ੍ਰੋਗਰਾਮ ਚ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਉਂਕਿ ਚੰਨ ਪ੍ਰਦੇਸ਼ੀ ਤੇ ਫੋਨ ਮਿਲ ਜਾਵੇ ਲਾਟਰੀ ਤੋਂ ਘੱਟ ਨੀ ਹੈ, ਵੇਖ ਲੋ ਮਤਲਬ ਹੁਣ ਤੁਹਾਡੀ ਲਾਟਰੀ ਲੱਗ ਗਈ ਆ। ਪਰ ਜਿਹੜੇ ਵੀਰ ਕਹਿੰਦੇ ਮਿਲਦਾ ਨੀ, ਪਰ ਸਾਨੂੰ ਗੁਰੂ ਧਾਰ ਲੈਣਾ ਹੀ ਦੱਸ ਦੇਣਗੇ ਕਿੱਦਾਂ ਮਿਲਦਾ। ਤੇ ਉਹ ਛੋਟੇ ਹੁੰਦੇ ਨਾ ਘਰੋਂ 5 ਪੈਸੇ ਜਾਂ 10 ਪੈਸੇ ਮਿਲਣੇ, ਉਹ ਲਾਟਰੀ 5-10 ਪੈਸੇ ਦੀ ਹੁੰਦੀ ਸੀ ਤੇ ਬੜਾ ਹੱਥ ਗਿੱਲਾ ਕਰ ਕਰਕੇ ਨਾ ਉਹ ਪੱਟਣਾ, ਛੋਟਾ ਜਿਹਾ ਸਟਿੱਕਰ ਟਾਈਪ ਦਾ ਪੱਟ ਕੇ ਕਦੇ 20 ਪੈਸੇ ਨਿਕਲਣੇ, ਕਦੇ 25, ਕਦੇ 50, ਤੇ ਜਦੋਂ ਕਿਤੇ ਰੁਪਇਆ ਨਿਕਲਣਾ ਬੜਾ ਚਾਅ ਚੜਨਾ। ਪਰ ਜਦ ਤੱਕ ਸ਼ਾਮ ਤੱਕ ਜਿਹੜੇ ਜਿੰਨੇ 25 ਪੈਸੇ ਜਾਂ 20 ਪੈਸੇ ਜਦ ਤੱਕ ਦੁਬਾਰਾ ਉਹਨੂੰ ਦੇ ਨੀ ਦੇਣੇ ਨਾ ਲਾਟਰੀ ਪੱਟਣ ਦੇ ਲਾਲਚ, ਜਦ ਤੱਕ ਟਕਾ ਨੀ ਜਾਣਾ ਹੁੰਦਾ, ਪਰ ਬਚਣਾ ਕੁਛ ਨੀ ਫੇਰ ਮੁੜ ਕੇ। ਇਹ ਵੀ ਗੱਲ ਤੁਹਾਡੀ ਸਹੀ ਹੈ ਤੇ ਮੈਨੂੰ ਲੱਗਦਾ ਵੀ ਉਹਦਾ ਚਾਅ ਤੇ ਸਾਰਿਆਂ ਨੂੰ ਹੁੰਦਾ, ਆਪਾਂ ਕਿਸਮਤ ਪੂੜੀ ਵੀ ਕਹਿੰਦੇ ਸੀ ਆਪਣਾ ਖੁਸ਼ਹਾਲ ਜੀ ਉਹਨੂੰ। ਹਾਂਜੀ ਭੈਣ, ਕਿਸਮਤ ਦੀ ਗੱਲ ਹੁੰਦੀ ਸੀ ਕਾਫੀ ਦੇਖਣਾ, ਪਰ ਉਹ ਨਾ ਮੋੜ ਘੇੜ ਏਦਾਂ ਦਾ ਹੁੰਦਾ ਸੀ, ਲਾਟਰੀ ਦਾ ਜਿਹੜਾ ਉਹ ਕੈਲੰਡਰ ਹੁੰਦਾ ਸੀ ਤੇ ਸਾਰਾ ਉਹਦੀ ਸੈਟਿੰਗ ਕੀਤੀ ਹੁੰਦੀ ਸੀ, ਜੇ ਕਿਤੇ ਏਦਾਂ ਹੀ ਪੈਸੇ ਨਿਕਲਣ ਆਪਣ ਦਾ ਜਿਹੜਾ ਲਾਟਰੀ ਵੇਚਦਾ ਤਾਂ ਉਹ ਤਾਂ ਖੁਦ ਕੰਗਾਲ ਹੋ ਸਕਦਾ ਸੀਗਾ। ਬਿਲਕੁਲ ਜੀ ਬਿਲਕੁਲ, ਤੁਸੀਂ ਸਾਰੀਆਂ ਵੀ ਪੱਟ ਲਓ, ਜਿੰਨੇ ਕੁ ਪੈਸੇ ਹੁੰਦੇ ਤੁਸੀਂ ਖਰਚ ਜਾਂਦੇ ਸੀ, ਉਹਨੂੰ ਮਿਲਦਾ ਕੁਛ ਨੀ ਸੀਗਾ, ਜੇ 2-4 ਰੁਪਈਏ ਆ ਵੀ ਜਾਣੇ ਕਿਤੇ ਤੇ ਮੁੜ ਕੇ ਬਚਦਾ ਕੁਛ ਨੀ ਦਿੰਦਾ, ਪਰ ਜਿਹੜੇ ਜਿਵੇਂ ਆਉਂਦੇ ਸੀ ਉਵੇਂ ਉੱਡ ਜਾਂਦੇ ਸੀ, ਪਤਾ ਵੀ ਨੀ ਲੱਗਦਾ ਸੀ ਗਏ ਕਿੱਧਰ। ਬਿਲਕੁਲ, ਬੜਾ ਪਛਤਾਉਣਾ ਵੀ ਸਾਰੀ ਨੀਂਦ ਨੀ ਆਉਣੀ, ਜਿਹੜੇ 10-20 ਪੈਸੇ ਘਰੋਂ ਫੀਸ ਚੋਂ ਬਚਾਏ ਸੀਗੇ ਉਹ ਵੀ ਜਾਂਦੇ ਲੱਗੇ। ਪਰ ਲਾਟਰੀ ਮੇਰੇ ਵੀਰ ਕਹਿ ਕੇ ਵੀ ਜੂਹਾ ਜਿਹੜਾ ਜੂਹੇ ਦੀ ਆਦਤ ਹੁੰਦੀ ਆ, ਵੈਸੇ ਜੂਹਾ ਟਾਈਪ ਹੀ ਆ ਸਾਰਾ ਕੁਛ। ਬਿਲਕੁਲ, ਤਾਂ ਵੈਸੇ ਸਾਡੇ ਸਿਸਟਮ ਤੇ ਵੀ ਬਹੁਤ ਫੇਕ ਆ ਰਹੇ ਨੇ ਲਾਟਰੀਆਂ, ਅੱਗੇ ਤਾਂ ਚਲੋ ਆਪਣੇ ਸਾਹਮਣੇ ਆਪਾਂ ਸਭ ਕੁਛ ਕਰਦੇ ਆ, ਸਾਰਾ ਕੁਛ ਜਿਹੜਾ ਆ ਅੱਖਾਂ ਉਲੇ ਹੋ ਰਿਹਾ ਤੇ ਸਾਡਾ ਸਾਨੂੰ ਆਪਣੇ ਖੁਦ ਕੰਗਾਰ ਕਰ ਰਹੇ ਜੋ ਆਪਾਂ ਜੋ ਲਾਲ ਚ ਫਸ ਜਾਏ। ਬਿਲਕੁਲ, ਕਿਉਂਕਿ ਸਾਡੇ ਪਿੱਛੇ ਜੇ ਪਿਛਲੀ ਸਾਡੇ ਬਿਜਲੀ ਬੋਰਡ ਚ ਵੀ ਇਦਾਂ ਦੇ ਬਹੁਤ ਮੈਸੇਜ ਅੱਜ ਵੀ ਆ ਰਹੇ ਨੇ, ਸਭ ਨੂੰ ਆਮ ਤਮਾਮ ਨੂੰ ਜਿੰਨੇ ਵੀ ਦੋਸਤ ਸੁਣਦੇ ਆ ਸੂਚਿਤ ਕਰਦਾ ਕਿ ਜੇ ਕੋਈ ਤੁਹਾਨੂੰ ਮੈਸੇਜ ਆਉਂਦਾ ਕੋਈ ਤੁਹਾਡਾ ਬਿੱਲ ਪੈਂਡਿੰਗ ਹੈ ਜਾਂ ਤੁਸੀਂ ਦੇ ਦਿੱਤਾ, ਉਹ ਕਦੇ ਵੀ ਦੁਬਾਰਾ ਆਪਣਾ ਬਿੱਲ ਨਾ ਪੇ ਕਰਨ, ਕਿਉਂਕਿ ਸਾਡਾ ਬਿਜਲੀ ਬੋਰਡ ਕਦੇ ਵੀ ਤਾਂ ਤੁਹਾਨੂੰ ਮੈਸੇਜ ਨਹੀਂ ਕਰਦਾ ਰਾਤ ਨੂੰ 12:30 ਵਜੇ, ਬਿਲਕੁਲ ਤੇ ਸਾਢੇ 9 ਵਜੇ ਦਾ ਟਾਈਮ ਦਿੱਤਾ ਹੁੰਦਾ, ਤੇ ਉਹ ਜਰੂਰ ਖਿਆਲ ਰੱਖਣਾ ਚਾਹੀਦਾ, ਲਾਟਰੀ ਦੇ ਚੱਕਰਾਂ ਚ ਨਹੀਂ ਫਸਣਾ ਚਾਹੀਦਾ। ਬਿਲਕੁਲ, ਨਾਲ ਹੀ ਖੁਸ਼ਹਾਲ ਜੀ ਆਪਾਂ ਵੀ ਖਾਸ ਤੌਰ ਤੇ ਖਿਆਲ ਰੱਖ ਸਕਦੇ ਹਾਂ ਵੀ ਸ਼ਨੀਵਾਰ ਦੇ ਐਤਵਾਰ ਦੇ ਦਿਨ ਦੇ ਛੁੱਟੀ ਵਾਲੇ ਦਿਨ ਇਹ ਜਿਹੜੇ ਮੈਸੇਜ ਨੇ ਇਹਨਾਂ ਦੀ ਤਾਦਾਦ ਜ਼ਿਆਦਾ ਹੁੰਦੀ ਹੈ, ਸੋ ਇਸ ਕਰਕੇ ਬੈਂਕ ਬੰਦ ਹੁੰਦੀ ਆ।
ਬਿਲਕੁਲ ਜੀ ਬਿਲਕੁਲ ਸ਼ੁਕਰੀਆ ਮਿਹਰਬਾਨੀ ਹੋਰ ਵੀ ਸਮਾਂ ਦੇਈਏ ਬਾਕੀਆਂ ਨੂੰ ਦੇਖੀਏ ਲਾਟਰੀ ਕਿਹਦੀ ਕਿਹਦੀ ਆਉਂਦੀ ਹੋਰ ਪਰ ਕਈ ਵੀ ਨੀ ਪੁੱਛਦੇ ਉਹਨਾਂ ਨੂੰ ਲਾਟਰੀ ਪੜਨ ਤਾਂ ਫਿਰ ਕਿਤੇ ਖਜ਼ਾਨਾ ਸੋਨਾ ਲੱਭਣਾ ਜਾਂਦੇ ਸਿੱਧਾ ਹੀ ਹਾਂ ਵੇਖ ਲੋ ਤੇ ਰਾਕੇਸ਼ ਜੀ ਜਿਹੜੇ ਆ ਨਾ ਸਾਰਿਆਂ ਦੀ ਦੁਆ ਮੰਗ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਬਹਿ ਜਾਂਦੇ ਨੇ ਆਉਣੇ ਹਰ ਨਹੀਂ ਆਉਂਦੇ ਉਹ ਕੋਈ ਇਹਨਾਂ ਨੂੰ ਘੁਮਾਉਣਾ ਪੈਣਾ ਜੀ ਅੱਧਾ ਕਦਮ ਮੈਂ ਘੁਮਾਤਾ ਬਾਕੀ ਜੀ ਮੈਂ ਕਿਤੇ ਆਸਟ੍ਰੇਲੀਆ ਚਲੇ ਗਿਆ ਮੈਨੂੰ ਮੋਟਰਸਾਈਕਲ ਦੇਣ ਮੈਂ ਇਹਨਾਂ ਨੂੰ ਵਾਲ ਵਾਲੇ ਕੰਟਰੀ ਚ ਘੁਮਾ ਦੇਣਾ ਸੀ ਕਿਆ ਬਾਤ ਹੈ ਖੁਸ਼ਹਾਲ ਜੀ ਸੋ ਬਿਲਕੁਲ ਸਾਡੀਆਂ ਦੁਆਵਾਂ ਨੇ ਕਿ ਮੋਟਰਸਾਈਕਲ ਤੇ ਤੁਸੀਂ ਜ਼ਰੂਰ ਰਾਕੇਸ਼ ਜੀ ਨੂੰ ਪੂਰੀਆਂ ਕੰਟਰੀਆਂ ਘੁਮਾਓ ਤੇ ਬਹੁਤ ਵਧੀਆ ਲੱਗਿਆ ਤੁਸੀਂ ਇਸ ਮੰਚ ਦੇ ਸਾਡੇ ਨਾਲ ਜੁੜੇ ਸਾਂਝ ਬਣਾਈ ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਸਾਂਝ ਬਣਾਉਣ ਦਾ ਸੋ ਬਿਲਕੁਲ ਜੀ ਅੱਜ ਆਪਾਂ ਲਾਟਰੀਆਂ ਦੀ ਗੱਲ ਕਰ ਰਹੇ ਹਾਂ ਅੱਛਾ ਲਾਟਰੀਆਂ ਦਾ ਨਾ ਇੱਕ ਨਵਾਂ ਰੂਪ ਤੁਸੀਂ ਵੀ ਸ਼ਾਇਦ ਕਿਤੇ ਵੇਖਿਆ ਹੋਊਗਾ ਵੀ ਜਦੋਂ ਆਪਾਂ ਕਦੇ ਮੇਲਿਆਂ ਦੇ ਵਿੱਚ ਜਾਂਦੇ ਹਾਂ ਤੇ ਉੱਥੇ ਨਾ ਉਹ ਤੁਹਾਨੂੰ ਕੜੇ ਜੇ ਫੜਾ ਦਿੰਦੇ ਆ ਕੁਝ ਚੀਜ਼ਾਂ ਰੱਖੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਕੜਾ ਪਾਉਣਾ ਹੁੰਦਾ ਜੇ ਤੁਹਾਡਾ ਕੜਾ ਬਿਲਕੁਲ ਸਹੀ ਉਸ ਚੀਜ਼ ਦੇ ਆਲੇ ਦੁਆਲੇ ਪੈ ਗਿਆ ਤੇ ਫਿਰ ਤੇ ਚੀਜ਼ ਤੁਹਾਡੀ ਜੇ ਨਹੀਂ ਪਿਆ ਤਾਂ ਕੁਝ ਵੀ ਨਹੀਂ ਅੱਛਾ ਜਦੋਂ ਦੁਕਾਨ ਵਾਲੇ ਨੇ ਪਾ ਕੇ ਵਿਖਾਉਣਾ ਤੇ ਕੜਾ ਪੈ ਜਾਂਦਾ ਪਰ ਜਦੋਂ ਤੁਸੀਂ ਪਾਉਂਦੇ ਹੋ ਕਦੇ ਨਹੀਂ ਪਿਆ ਤੇ ਜੇ ਮੈਂ ਆਪਣੀ ਗੱਲ ਕਰਾਂ ਮੈਂ ਤਾਂ ਵਾਕਈ 10-20 ਵਾਰ ਟਰਾਈ ਕੀਤਾ ਇੱਕ ਵਾਰ ਬਿਸਕੁਟਾਂ ਦਾ ਪੈਕਟ ਮਿਲਿਆ ਸੀ ਉਹ ਵੀ ਛੋਟਾ ਜਿਹਾ ਪਰ ਜ਼ਿਆਦਾ ਕੁਛ ਨਹੀਂ ਮਿਲਿਆ ਸੋ ਗੱਲ ਸਹੀ ਹੈ ਜੀ ਲਾਟਰੀ ਵੀ ਕਿਸੇ ਨੂੰ ਨਿਕਲਦੀ ਆ ਤੇ ਜੇ ਤੁਹਾਨੂੰ ਕਦੇ ਨਿਕਲੀ ਆ ਜਾਓ ਫਿਰ ਇਸ ਮੰਚ ਤੇ ਮੰਚ ਤੁਹਾਡਾ ਆਪਣਾ ਨੰਬਰ ਫਿਰ ਰਿਪੀਟ ਕਰ ਦਿੰਦੇ ਜੀ +91 700 92 33 91 ਤੇ ਅੱਜ ਤੁਹਾਡੇ ਸਾਰਿਆਂ ਦੇ ਨਾਲ ਆਪਾਂ ਸਾਂਝ ਪਾਉਣੀ ਹੈ ਲਾਟਰੀਆਂ ਦੇ ਨਾਲ ਜੁੜੀਆਂ ਗੱਲਾਂ ਦੀ ਅੱਛਾ ਲਾਟਰੀ ਜਿਹੜੀ ਹੁੰਦੀ ਆ ਨਾ ਸਿਰਫ ਉਹੀ ਨਹੀਂ ਹੁੰਦੀ ਜਿਹੜੀ ਆਪਾਂ ਦੀਵਾਲੀ ਬੰਪਰ ਜਾਂ ਲੋਹੜੀ ਬੰਪਰ ਖਰੀਦਦੇ ਹਾਂ ਲਾਟਰੀਆਂ ਕਈ ਵਾਰ ਕਿਸਮਤ ਦੀਆਂ ਵੀ ਲੱਗ ਜਾਂਦੀਆਂ ਨੇ ਅਸੀਂ ਪੜ੍ਹਾਈ ਕੁਛ ਹੋਰ ਕੀਤੀ ਹੁੰਦੀ ਹੈ ਨੌਕਰੀ ਕਿਸੇ ਹੋਰ ਤਰੀਕੇ ਦੀ ਮਿਲ ਜਾਂਦੀ ਹੈ ਜਾਂ ਕਈ ਵਾਰ ਅਸੀਂ ਪੜ੍ਹਾਈ ਜਿਹੜੀ ਹੈ ਕਿਤਾਬੀ ਕੀਤੀ ਹੁੰਦੀ ਹੈ ਕੰਮ ਜਿਹੜਾ ਸਾਡਾ ਹੁੰਦਾ ਬਹੁਤ ਸੋਹਣੇ ਤਰੀਕੇ ਦੇ ਨਾਲ ਬਿਜ਼ਨਸ ਦੇ ਰੂਪ ਦੇ ਵਿੱਚ ਬਦਲ ਜਾਂਦਾ ਸੋ ਅਜਿਹੀਆਂ ਵੀ ਲਾਟਰੀਆਂ ਹੁੰਦੀਆਂ ਨੇ ਜਿਹੜੀਆਂ ਸਾਡੀ ਕਿਸਮਤ ਹੈ ਉਸ ਨੂੰ ਪਲਟ ਕੇ ਰੱਖ ਦਿੰਦੀਆਂ ਨੇ ਸੋ ਆਪਾਂ ਉਹਨਾਂ ਲਾਟਰੀਆਂ ਦੀਆਂ ਵੀ ਗੱਲਾਂ ਅੱਜ ਇਸ ਮੰਚ ਤੇ ਕਰ ਸਕਦੇ ਹਾਂ ਤੇ ਲਓ ਜੀ ਮੇਰੇ ਕੋਲ ਇੱਕ ਸਭ ਤੋਂ ਪਹਿਲਾਂ ਜਿਹੜਾ ਸੁਨੇਹਾ ਪਹੁੰਚਿਆ ਹੋਇਆ ਜਿਮੀ ਜੀ ਦਾ ਤੇ ਜਿਮੀ ਜੀ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਜੀ ਗੁੜਗਾਉਂ ਤੋਂ ਤੇ ਜਿਮੀ ਜੀ ਕਹਿ ਰਹੇ ਆ ਕਿ ਗਗਨ ਜੀ ਬਹੁਤ ਸੋਹਣਾ ਟੌਪਿਕ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸ਼ੁਕਰੀਆ ਤੇ ਕਹਿੰਦੇ ਲਾਟਰੀ ਦੀ ਤੁਸੀਂ ਗੱਲ ਕਰ ਰਹੇ ਹੋ ਇੱਕ ਵਾਰ ਅਸੀਂ ਘਰ ਟੀਵੀ ਲੈ ਕੇ ਆਏ ਟੀਵੀ ਦੇ ਨਾਲ ਇੱਕ ਸਕਰੈਚ ਕਾਰਡ ਕਹਿੰਦੇ ਮੈਂ ਜਦੋਂ ਸਕਰੈਚ ਕੀਤਾ ਉਹਦੇ ਵਿੱਚ ਇੱਕ ਹੈੱਡਫੋਨ ਨਿਕਲੇ ਤੇ ਕਹਿੰਦੇ ਮੈਨੂੰ ਲੱਗਿਆ ਵੀ ਹੈੱਡਫੋਨ ਹੀ ਨੇ ਇਹਨਾਂ ਦਾ ਆਪਾਂ ਕੀ ਕਰਨਾ ਤੇ ਮੈਂ ਚੱਕ ਕੇ ਮੇਰੇ ਗੁਆਂਢੀਆਂ ਨੂੰ ਦੇ ਦੇ ਕਹਿੰਦੇ ਬਾਅਦ ਦੇ ਵਿੱਚ ਜਦੋਂ ਮੈਨੂੰ ਉਸ ਹੈੱਡਫੋਨ ਦੀ ਕੰਪਨੀ ਦੇ ਬਾਰੇ ਪਤਾ ਲੱਗਿਆ ਤੇ ਕੁਆਲਿਟੀ ਦੇ ਬਾਰੇ ਪਤਾ ਲੱਗਿਆ ਤਾਂ ਅੱਜ ਦਿਨ ਤੱਕ ਕਹਿੰਦੇ ਮੈਨੂੰ ਪਛਤਾਵਾ ਹੋ ਰਿਹਾ ਵੀ ਕਈ ਵਾਰ ਲਾਟਰੀ ਦੇ ਵਿੱਚ ਮਿਲੀਆਂ ਚੀਜ਼ਾਂ ਆਪਾਂ ਨੂੰ ਅਹਿਮੀਅਤ ਨਹੀਂ ਲੱਗਦੀ ਉਹਨਾਂ ਦੀ ਤੇ ਆਪਾਂ ਦੇ ਬੈਠਦੇ ਹਾਂ ਪਰ ਬਾਅਦ ਚ ਪਛਤਾਉਂਦੇ ਹਾਂ ਕਿਉਂਕਿ ਉਹ ਇਕੱਲੇ ਹੈੱਡਫੋਨ ਹੀ ਜਿਹੜੇ ਆ 5,500 ਰੁਪਏ ਦੇ ਸੀ ਕਿਆ ਬਾਤ ਹੈ ਜਿਮੀ ਜੀ ਸੋ ਵਾਕਈ ਤੁਹਾਡੀ ਗੱਲ ਸਹੀ ਹੈ ਕਈ ਵਾਰ ਐ ਵੀ ਹੋ ਜਾਂਦਾ ਤੇ ਫਿਰ ਬਾਅਦ ਵਿੱਚ ਆਪਾਂ ਪਛਤਾਉਂਦੇ ਹਾਂ ਹਨਾ ਦੇਖੋ ਫਿਰ ਉਹ ਲਾਟਰੀ ਦੇ ਹੈੱਡਫੋਨ ਜਿਹੜੇ ਆ ਤੁਹਾਨੂੰ ਹੁਣ ਤੱਕ ਪਛਤਾਵਾ ਦੇ ਰਹੇ ਨੇ ਸੋ ਗੱਲ ਤੇ ਬਿਲਕੁਲ ਤੁਹਾਡੀ ਸਹੀ ਹੈ ਸੋ ਇਸ ਕਰਕੇ ਭਾਈ ਲਾਟਰੀ ਦੇ ਵਿੱਚ ਕੋਈ ਅਜਿਹੀ ਚੀਜ਼ ਮਿਲੇ ਜਿਹੜੀ ਤੁਹਾਨੂੰ ਉਸ ਵੇਲੇ ਲੱਗਦਾ ਕਿ ਵਰਤੋਂ ਦੇ ਵਿੱਚ ਨਹੀਂ ਆਉਂਦੀ ਆ ਪਰ ਬਾਅਦ ਦੇ ਵਿੱਚ ਉਹ ਤੁਹਾਡੀ ਵਰਤੋਂ ਦੇ ਵਿੱਚ ਆ ਸਕਦੀ ਹੈ ਸੋ ਇਸ ਕਰਕੇ ਬਿਲਕੁਲ ਅਲਰਟ ਰਿਹਾ ਕਰੋ ਤੇ ਚੀਜ਼ਾਂ ਕਦੇ ਵੀ ਕੰਮ ਆ ਸਕਦੀਆਂ ਨੇ ਹਾਂ ਕਿਸੇ ਨੂੰ ਦੇਣ ਤੋਂ ਪਹਿਲਾਂ ਬ੍ਰਾਂਡ ਬਰੂਨ ਚੈੱਕ ਕਰ ਲਿਆ ਕਰੋ ਆ ਵੀ ਤੁਹਾਡੀ ਗੱਲ ਸਹੀ ਹੈ ਕਈ ਵਾਰ ਸਾਨੂੰ ਜਾਣਕਾਰੀ ਨਹੀਂ ਹੁੰਦੀ ਅਸੀਂ ਅੱਗੇ ਅੱਗੇ ਚੀਜ਼ਾਂ ਦੇ ਬੈਠਦੇ ਹਾਂ ਬਾਅਦ ਦੇ ਵਿੱਚ ਪਛਤਾਵਿਆਂ ਚ ਪੈ ਜਾਂਦੇ ਹਾਂ ਤੇ ਲੋ ਹੁਣ ਮੈਂ ਨਾ ਥੋੜੇ ਜਿਹੇ ਸੁਨੇਹੇ ਤੇ ਉਸ ਤੋਂ ਬਾਅਦ ਸਾਡੇ ਨਾਲ ਰਣਦੀਪ ਕੌਰ ਜੀ ਜੁੜ ਗਏ ਨੇ ਤੇ ਫਿਰ ਰਣਦੀਪ ਜੀ ਨਾਲ ਸਾਂਝ ਪਾਵਾਂਗੇ ਤੇ ਵੇਖਾਂਗੇ ਜੀ ਅੱਜ ਰਣਦੀਪ ਜੀ ਲਾਟਰੀ ਨਾਲ ਜੁੜੀਆਂ ਕਿਹੜੀਆਂ ਗੱਲਾਂ ਕਰਨਗੇ ਤੇ ਗੀਤ ਦਾ ਵੀ ਆਪਾਂ ਹਾਲ ਪੁੱਛਾਂਗੇ ਵੀ ਅਗਲੀ ਵਾਰ ਕਿਹੜਾ ਤਿਆਰ ਕਰ ਰਹੀ ਹੈ ਇਹ ਜੋੜੀ ਪਰ ਹਾਂ ਗੀਤ ਮੈਨੂੰ ਲੱਗਦਾ ਉਦੋਂ ਹੀ ਆਊ ਜਦੋਂ ਇਹਨਾਂ ਕੋਲ ਕੱਪੜੇ ਪਹੁੰਚਣਗੇ ਕੁੜਤਾ ਚਾਦਰਾ ਤੇ ਸੂਟ ਫਿਲਹਾਲ ਸੁਰਿੰਦਰ ਸੰਧੂ ਜੀ ਜਾਡਲਾ ਟਾਊਨ ਤੋਂ ਸਾਡੇ ਨਾਲ ਨੇ ਜੀ ਮਾਈ ਡੀਅਰ ਸਿਸਟਰ ਜੀ ਪਿਆਰ ਭਰੀ ਨਮਸਕਾਰ ਜੀ ਮੇਨ ਬਾਜ਼ਾਰ ਜਾਡਲਾ ਟਾਊਨ ਤੋਂ ਸੁਰਿੰਦਰ ਸੰਧੂ ਅਨੀਤਾ ਸੰਧੂ ਰੋਹਿਤ ਸੰਧੂ ਰਿਤੇਸ਼ ਸੰਧੂ ਤੇ ਇਹਨਾਂ ਨੇ ਦੋ ਆਡੀਓ ਮੈਸੇਜ ਸਾਡੇ ਕੋਲ ਪਹੁੰਚਾਏ ਨੇ ਜੀ ਕਹਿੰਦੇ ਮੈਂ ਕੱਲ ਇਹ ਗੀਤ ਪਹਿਲੀ ਵਾਰ ਭੇਜਿਆ ਸੀ ਮੈਂ ਆਪਣੀ ਘਟੀਆ ਆਵਾਜ਼ ਦੇ ਵਿੱਚ ਗਾਇਆ ਸੀ ਅੱਜ ਜ਼ਰੂਰ ਘਟੀਆ ਆਵਾਜ਼ ਦੇ ਵਿੱਚ ਭੇਜਿਆ ਗਿਆ ਇੱਕ ਟੱਪਾ ਹੈ ਅੱਜ ਜ਼ਰੂਰ ਸੁਣਵਾ ਦੇਣਾ ਹਾਂ ਬਿਲਕੁਲ ਸੁਰਿੰਦਰ ਜੀ ਔਰ ਪਹਿਲੀ ਗੱਲ ਤੇ ਕਦੇ ਵੀ ਆਪਣੀ ਆਵਾਜ਼ ਨੂੰ ਆਪਾਂ ਘਟੀਆਂ ਨਹੀਂ ਕਹਿਣਾ ਕਿਉਂਕਿ ਹਰ ਬੰਦੇ ਦੀ ਨਾ ਆਪਣੀ ਇੱਕ ਖੂਬੀ ਹੁੰਦੀ ਹੈ ਕਾਬਲੀਅਤ ਹੁੰਦੀ ਹੈ ਤੇ ਸਾਡੀ ਆਵਾਜ਼ ਸਾਡੇ ਲਈ ਅਹਿਮ ਹੈ ਤੇ ਸਾਡੀ ਆਵਾਜ਼ ਜਿਹੜੀ ਹੈ ਉਸ ਨੂੰ ਅਸੀਂ ਹਮੇਸ਼ਾ ਉੱਪਰ ਰੱਖਣਾ ਜੀ ਤੇ ਤੁਹਾਡੀ ਆਵਾਜ਼ ਸਾਡੇ ਲਈ ਬਹੁਤ ਕੀਮਤੀ ਹੈ ਸੋ ਅੱਜ ਤੋਂ ਬਾਅਦ ਮੈਂ ਤੁਹਾਡੇ ਮੈਸੇਜ ਦੇ ਵਿੱਚ ਘਟੀਆ ਸ਼ਬਦ ਨਾ ਦੇਖਾਂ ਹਾਂ ਤੁਹਾਡੀ ਆਵਾਜ਼ ਜਿਹੜੀ ਆ ਉਹ ਹੋਰ ਸੋਹਣੀ ਸੁਰੀਲੀ ਹੋਊਗੀ ਜਦੋਂ ਤੁਸੀਂ ਸਾਡੇ ਨਾਲ ਗੀਤ ਸਾਂਝੇ ਕਰੋਗੇ ਤੇ ਹੁਣੇ ਮੈਂ ਤਮਾਮ ਸਰੋਤਿਆਂ ਦੇ ਨਾਲ ਗੀਤ ਵੀ ਤੁਹਾਡਾ ਹੀ ਜ਼ਰੂਰ ਸਾਂਝਾ ਕਰੂੰਗੀ ਜੋ ਤੁਸੀਂ ਪਹਿਲੀ ਵਾਰ ਭੇਜਿਆ ਤੇ ਪਹਿਲੀ ਵਾਰ ਅਸੀਂ ਤੁਹਾਡੀ ਪਿਆਰੀ ਜੀ ਆਵਾਜ਼ ਨੂੰ ਜ਼ਰੂਰ ਸੁਣਾਂਗੇ ਅੱਗੇ ਤੋਂ ਪੱਲੇ ਬੰਨ ਲਓ ਕਦੇ ਘਟੀਆ ਸ਼ਬਦ ਮੈਸੇਜ ਦੇ ਵਿੱਚ ਨਹੀਂ ਲਿਖਣਾ ਠੀਕ ਹੈ ਨਾ ਆਵਾਜ਼ ਸਭ ਦੀ ਵਧੀਆ ਹੁੰਦੀ ਹੈ ਤੇ ਲਓ ਰਾਮਜੀਤ ਖੰਗੂੜਾ ਜੀ ਸਤਿ ਸ਼੍ਰੀ ਅਕਾਲ ਅੱਜ ਤੇ ਹਿੰਦੀ ਟੀਚਰ ਬਣੇ ਹੋਏ ਨੇ ਕਹਿੰਦੇ ਜੀ ਸਟੈਚੂ ਖੇਲਤੇ
ਸੋ ਬਹੁਤ ਸੋਹਣਾ ਮੈਸੇਜ ਮੱਖਣ ਜੀ ਫਰਾਂਸ ਤੋਂ ਸਤਿ ਸ੍ਰੀ ਅਕਾਲ ਬੁਲਾ ਰਹੇ ਨੇ ਦੋ ਰੇਡੀਓ ਸੈੱਟ ਇਹਨਾਂ ਦੇ ਨਾਲ ਪਹੁੰਚ ਗਏ ਨੇ ਔਰ ਜਗਤਾਰ ਸਿੰਘ ਰਾਏ ਜੀ ਵਿਨੀਪੈਗ ਤੋਂ ਪ੍ਰੋਗਰਾਮ ਦੇ ਨਾਲ ਦਵਿੰਦਰ ਕੌਰ ਜੀ ਲੁਧਿਆਣਾ ਤੋਂ ਪਿੰਡ ਹੰਬੜਾ ਜੀ ਇਹਨਾਂ ਦਾ ਕਹਿੰਦੇ ਗਗਨ ਜੀ ਸਤਿ ਸ੍ਰੀ ਅਕਾਲ ਹਾਏ ਜੀ ਸੱਚੀ ਬਹੁਤ ਵਧੀਆ ਰਚਨਾ ਮੋਹਨ ਜੀ ਦੀ ਬਹੁਤ ਵਧੀਆ ਲੱਗੀ ਕਹਿੰਦੇ ਮੈਂ 50 ਰੁਪਏ ਦੀ ਲਾਟਰੀ ਪਾਈ ਸੀ 500 ਦੀ ਨਿਕਲੀ ਸੀ ਵਾਹ ਜੀ ਵਾਹ ਕਿਆ ਬਾਤ ਹੈ ਆਏ ਕਰੋ ਦਵਿੰਦਰ ਜੀ ਹੁਣ ਲਾਈਨ ਤੇ ਆਇਓ ਕਾਲ ਕਰੋ ਅਸੀਂ ਵੀ ਪੁੱਛੀਏ ਤਰੀਕਾ ਵੀ ਕਿਹੜੇ ਢੰਗ ਦੇ ਨਾਲ ਲਾਟਰੀ ਪਾਈ ਦੀ ਹੈ ਵੀ 50 ਰੁਪਏ 500 ਚ ਬਦਲ ਜਾਂਦੇ ਨੇ ਆਉਣੇ ਹੋ ਤੁਹਾਡੇ ਵੱਲ ਤੇ ਬਾਕੀ ਦੇ ਸੁਨੇਹੇ ਵੀ ਕਰਦੀ ਹਾਂ ਮੈਂ ਤੁਹਾਡੇ ਨਾਲ ਸਾਂਝੇ ਪਰ ਰਣਦੀਪ ਕੌਰ ਘੁੰਗੜਾ ਜੀ ਇਸ ਵੇਲੇ ਲਾਈਨ ਤੇ ਨੇ ਆਪਾਂ ਜ਼ਿਆਦਾ ਇੰਤਜ਼ਾਰ ਨਹੀਂ ਕਰਾਉਂਦੇ ਉਹਨਾਂ ਨੂੰ ਉਹਨਾਂ ਦੇ ਨਾਲ ਸਾਂਝ ਪਾਉਣੇ ਸੋ ਰਣਦੀਪ ਜੀ ਸਵਾਗਤ ਪ੍ਰੋਗਰਾਮ ਚ ਸ਼ੁਕਰੀਆ ਭੈਣੇ ਧੰਨਵਾਦ ਬੜੀ ਮਿਹਰਬਾਨੀ ਸਤਿ ਸ੍ਰੀ ਅਕਾਲ ਆਏ ਹਾਏ ਖਾਸਾ ਕੁਛ ਹੀ ਸੀਗਾ ਸਮਿਆ ਹੀ ਨੀ ਮੈਂ ਵੀ ਪਹਿਲੇ ਬੋਲ ਵੀ ਮੈਨੂੰ ਤਾਂ ਪਤਾ ਨੀ ਸੀ ਪਹਿਲਾਂ ਮੈਂ ਕੌਲਾ ਭਰਾ ਤਾਂ ਲਵਾਂ ਪੂਰਾ ਹੋਰ ਵੀ ਕਹਿਣਾ ਸੀ ਨਾ ਮੈਂ ਵੈਸੇ ਮੇਰੇ ਹੱਥ ਚ ਚਾਹ ਦਾ ਕੱਪ ਹੈ ਪੀਣੀ ਹੈ ਓਏ ਹੋਏ ਕਿਆ ਬਾਤ ਵਾਕਈ ਬਹੁਤ ਜ਼ਰੂਰਤ ਹੈ ਜੇ ਨੇੜੇ ਹੁੰਦੇ ਤੇ ਮੈਂ ਵਾਕਈ ਤੁਹਾਡੇ ਤੋਂ ਇਹ ਕੱਪ ਫੜ ਲੈਣਾ ਸੀ ਤੁਹਾਨੂੰ ਦੇਣਾ ਨਹੀਂ ਸੀ ਤੇ ਮੈਂ ਪੀਣੀ ਸੀ ਪਰ ਕੋਈ ਨਹੀਂ ਤੁਸੀਂ ਕਿਹਾ ਤੇ ਸਮਝੋ ਮੇਰੇ ਕੋਲੇ ਪਹੁੰਚ ਗਿਆ ਤੁਹਾਡਾ ਚਾਹ ਦਾ ਕੱਪ ਤੇ ਅੱਜ ਲਾਟਰੀਆਂ ਦੀਆਂ ਗੱਲਾਂ ਵੇਖੋ ਹੰਬੜਾਂ ਵਾਲੇ ਤੇ 50 ਰੁਪਏ ਦੀ ਲਾਟਰੀ ਪਾ ਕੇ 500 ਬਣਾਈ ਬੈਠੇ ਨੇ ਆਪਾਂ ਕਿੰਨੇ ਕੁ ਬਣਾਏ ਆ ਆਪਣੇ ਤਾਂ 500 ਵਾਲੀ ਵੀ ਗਏ ਨੇ ਬਾਈ ਹੋਏ ਹੋਏ ਮਤਲਬ ਤੁਸੀਂ ਮੇਰੇ ਵਾਂਗੂ ਮੈਨੂੰ ਤਾਂ ਇੱਕ ਬਿਸਕੁਟਾਂ ਦਾ ਪੈਕਟ ਫਿਰ ਵੀ ਥੋੜਾ ਜਿਹਾ ਹੌਸਲੇ ਲਈ ਨਿਕਲਿਆ ਆ ਵੀ ਮੈਂ ਕਹਿ ਸਕਦੀ ਹਾਂ ਵੀ ਮੈਂ ਬਿਸਕੁਟ ਲਾਟਰੀ ਚ ਜਿੱਤੇ ਆ ਮੈਨੂੰ ਤਾਂ ਕਦੇ 1 ਰੁਪਿਆ ਨੀ ਨਿਕਲਿਆ ਬਾਲੇ ਅਸੀਂ ਤਾਂ ਬਾਲੀਆਂ 500 ਦੀਆਂ ਭਰੀਆਂ ਨੇ 500 ਰੁਪਏ ਦੀ ਭਰਦੇ ਤੇ ਗੁਸਾਲਾ ਚ ਹਰ ਸਾਲ ਅਸੀਂ ਗੁਸਾਲਾ ਚ ਤੂੜੀ ਗੇਰ ਕੇ ਆਉਂਦੇ ਨਾਲ ਦੀ ਨਾਲ ਇੱਕ ਲਾਟਰੀ ਭਰੇ ਆਉਂਦੇ ਹਨਾ ਅੱਛਾ ਨਿਕਲੇ ਵੀ ਨੀ ਕਿਸੇ ਨੂੰ ਗੱਡੀ ਵੀ ਨਿਕਲੀ ਹੈ ਤੇ ਇੱਥੇ ਮੋਟਰਸਾਈਕਲ ਵੀ ਨਿਕਲਿਆ ਪਰ ਸਾਨੂੰ ਤਾਂ ਕਦੇ ਕੁਛ ਨੀ ਨਿਕਲਿਆ ਜੀ ਧੱਕਾ ਨਿਕਲਿਆ ਜਿਹੜੇ 500 ਹੁੰਦੇ ਨੇ ਉਹ ਵੀ ਜਾਂਦੇ ਨੇ ਮੇਰੇ ਤਾਂ ਫਿਰ ਮੇਰਾ ਮੂੰਹ ਜਾ ਫਿਰ ਐ ਹੋਇਆ ਮੇਰੇ ਤਾਂ ਉਹ ਵੀ ਸੀਤੇ ਆਏ ਜਿਹੜੇ 500 ਤੇ ਪੱਲੇ 13-2 ਭਰੀਆਂ ਇੱਕ ਮੇਰੇ ਨਾਂ ਤੇ ਭਰਤੀ ਇੱਕ ਮੇਰੇ ਬੇਟੇ ਦੇ ਨਾਂ ਤੇ ਦੋਨਾਂ ਦੇ ਨਾਮ ਤੇ ਕੁਛ ਨੀ ਨਿਕਲਿਆ ਫਿਰ ਆਪਾਂ ਕੀ ਕਰੀਏ ਮੇਰੇ ਨਾਮ ਤੇ ਨੇ ਫਿਰ ਨਿਕਲਦਾ ਕੁਛ ਨੀ ਹੈ ਨਿਕਲਦਾ ਕੁਛ ਨੀ ਮੈਂ ਤਾਂ ਇਹ ਜੰਮ ਚ ਪੈਂਦੀ ਨੀ ਮੈਨੂੰ ਤਾਂ ਇਹ ਵੀ ਆਪਦਾ ਜਿਹੜਾ 500 ਦਾ ਨੋਟ ਉਹੀ ਰੱਖ ਲਈਏ ਇਹੀ ਵਧੀਆ ਜਿਹੜਾ ਹੈਗਾ ਕੋਲੇ ਉਹੀ ਵਧੀਆ ਤੇ ਜਿਹਦੀ ਉਮੀਦ ਆ ਉਹ ਆਵੇ ਨਾ ਆਵੇ ਜਿਹੜਾ ਹੈਗਾ ਉਹ ਵੀ ਵਗ ਜੂਗਾ ਸਹੀ ਉਹ ਵੀ ਵਗ ਜਾਂਦਾ ਸਹੀ ਗੱਲ ਹੈ ਮੈਂ ਤਾਂ ਛੋਟੇ ਹੁੰਦੇ ਜਦੋਂ ਆਪਾਂ ਦੁਕਾਨਾਂ ਤੇ ਜਾਂਦੇ ਸੀ ਆਪਾਂ ਕਿਸ਼ਤ ਪੁੜੀਆਂ ਜਿਹੜੀਆਂ ਨੇ ਉਹਦੇ ਪੈਕਟ ਜੇ ਪੱਟ ਕੇ ਵੇਖਦੇ ਹਨਾ ਉਹਦੇ ਚ ਕਦੇ ਚੂਰਨ ਨਿਕਲੇ ਹੁੰਦਾ ਜਾਂ ਨਿੱਕੇ ਨਿੱਕੇ ਰਬੜ ਦੇ ਛੋਟੇ ਛੋਟੇ ਖਿਡੌਣੇ ਜੇ ਨਿਕਲਦੇ ਸੀਗੇ ਕਦੇ ਉਹਦੇ ਚ ਕਿਸਮਤ ਜਾਗੀ ਆ ਉਹ ਤਾਂ ਨਿਕਲੀ ਜਾਂਦੇ ਕਦੇ ਸ਼ਾਂਪ ਜੀ ਨਿਕਲ ਗਈ ਉਂਗਲ ਚ ਪਾ ਲਈ ਨਾ ਉਹ ਆਉਂਦੀ ਸੀ ਜੀ ਉਹਦਾ ਜਿਹੜੀ ਨਿੱਕੀ ਰਬੜ ਦੀ ਸ਼ਾਂਪ ਜੀ ਪਾ ਲਈ ਉਹਦੇ ਕਿਤੇ ਕੁਛ ਲਿਖਿਆ ਹੁੰਦਾ ਕਿਤੇ ਮੋਰ ਛਾਪਿਆ ਹੁੰਦਾ ਸੀ ਕਿਸੇ ਤੇ ਮੁਰਗਾ ਉਹ ਨਿਕਲ ਜਾਂਦਾ ਉਹ ਪੱਟਦੇ ਹੁੰਦੇ ਤੇ ਇਹਨਾਂ ਦੇ ਦੁਕਾਨਾਂ ਤੇ ਰੱਖਦੇ ਤੇ ਬਾਣੀਏ ਆਪਣਾ ਮਨ ਜਲ ਲਸਾਉਣ ਨੂੰ ਉਧਰ ਹੁੰਦਾ ਸੀ ਸਾਹਮਣੇ ਬਸ ਉਹ ਫਿਰ ਪੱਟੀ ਜਾਂਦੇ ਸੀ ਵੀ ਦੇਖੇ ਦੋ ਹੋਰ ਪੱਟ ਲਈਏ ਹੋਰ ਪੱਟ ਕੇ ਦੇਖ ਲਈਏ ਜੋ ਕੀ ਨਿਕਲੂ ਨਿਕਲਣਾ ਨਿਕਲਣ ਵਾਲਾ ਕੀ ਸੀ ਜੀ ਉਹੀ ਕਿਸੇ ਚ ਰਬੜ ਦਾ ਛੱਲਾ ਕਿਸੇ ਚ ਛਾਂਪ ਕਿਸੇ ਚ ਉਹ ਆ ਜਾਂਦੀ ਉਹ ਬਣਿਆ ਹੁੰਦਾ ਸੀ ਛਿਪਕਲੀ ਛਿਪਕਲੀ ਜੀ ਨਿੱਕੀ ਜੀ ਜਮਾ ਜਿਹਦਾ ਮੂੰਹ ਵੀ ਨੀ ਵਿਖਦਾ ਸੀ ਵੀ ਛਿਪਕਲੀ ਆ ਹਨਾ ਸਹੀ ਗੱਲ ਹੈ ਜੀ ਇੱਕ ਮੈਨੂੰ ਲੱਗਦਾ ਹੋਰ ਚੀਜ਼ ਵੀ ਨਿਕਲਦੀ ਸੀ ਮੈਨੂੰ ਨੀ ਪਤਾ ਤੁਸੀਂ ਵੇਖਿਆ ਕਿ ਨਾ ਪਰ ਮੈਂ ਉਹ ਵੇਖੀ ਹੈ ਵੀ ਇੱਕ ਟੋਕਰੀ ਜੀ ਹੁੰਦੀ ਸੀ ਉਹਦੇ ਉੱਪਰ ਇੱਕ ਬਾਲ ਰੱਖੀ ਹੁੰਦੀ ਸੀ ਤੇ ਫੂਕ ਮਾਰਦੇ ਤੇ ਬਾਲ ਉੱਪਰ ਨੂੰ ਉੱਡਦੀ ਤੇ ਮੈਨੂੰ ਲੱਗਦਾ ਵੀ ਜਦੋਂ ਕਿਤੇ ਉਹ ਨਿਕਲੇ ਹੁੰਦੀ ਮੈਨੂੰ ਤਾਂ ਚਾਹ ਹੀ ਜਿਹੜਾ ਝੱਲਿਆ ਨੀ ਜਾਂਦਾ ਸੀ ਅੱਛਾ ਜੀ ਅੱਛਾ ਜੀ ਮੈਨੂੰ ਤਾਂ ਨੀ ਕਦੇ ਉਹ ਨਿਕਲੀ ਜੀ ਪਿੰਡਾਂ ਚ ਕਾਹਨੂੰ ਲੈ ਕੇ ਆਉਂਦੇ ਸੀ ਜੀ ਬਾਣੀਏ ਓਏ ਹੋਏ ਦੁਕਾਨਦਾਰ ਸਾਡੇ ਤਾਂ ਪਿੰਡ ਦਾ ਹੈ ਨੀ ਸੀ ਕੋਈ ਦੁਕਾਨ ਆਪਣਾ ਸਮਾਣੇ ਤੇ ਆਉਂਦੇ ਸੀ ਦੁਕਾਨਦਾਰ ਅੱਛਾ ਉਹ ਇੰਨਾ ਕਾਹਨੂੰ ਲੈ ਕੇ ਆਉਂਦੇ ਸੀ ਵਧੀਆ ਸਮਾਨ ਚਲੋ ਕੋਈ ਨੀ ਹੁਣ ਆਪਾਂ ਦੁਬਾਰਾ ਤੋਂ ਕਹਾਂਗੇ ਵੀ ਭਾਈ ਕਿਸਮਤ ਪੂਰੀਆਂ ਦੁਬਾਰਾ ਰੱਖੋ ਇੱਕ ਹੋਰ ਦੱਸਾਂ ਮੈਂ ਜੇ ਲਾਟਰੀ ਕੱਢਣੀ ਆਪਾਂ ਬਾਹਰ ਕੇ ਆਈਏ ਗੇੜਾ ਸੇਲ ਲੱਗੀ ਹੈ ਕਿਤੇ ਕਿੱਥੇ ਸੇਲ ਲੱਗੀ ਹੈ ਕਿੱਥੇ ਲਵਾਈ ਜਾਂਦੇ ਹੋ ਲਾਟਰੀ ਦੀ ਅੱਜ ਸਵੇਰੇ ਦੀ ਸੇਲ ਲੱਗ ਰਹੀ ਹੈ ਅੱਛਾ ਕਿੱਥੇ ਲਵਾਈ ਬੈਠੇ ਹੋ ਸੇਲ ਆਪੇ ਦੱਸੂਗਾ ਮੈਂ ਕਾਹਨੂੰ ਦੱਸਾਂ ਫਿਰ ਕਹੂਗੀ ਮੈਨੂੰ ਗਾਲਾਂ ਦਾ ਮਿਲਣਾ ਬਸ ਫਿਰ ਕੋਈ ਨੀ ਮੈਂ ਵੀ ਉਡੀਕਦੀ ਹਾਂ ਵੀ ਕਿੱਥੇ ਸੇਲ ਲੱਗੀ ਹੈ ਫਿਰ ਆਪਾਂ ਚੱਲਦੇ ਹਾਂ ਸੇਲ ਚ ਲਾਟਰੀ ਪਾਉਣ ਵੈਸੇ ਇੱਕ ਗੱਲ ਹੈ ਸੇਲ ਦੇ ਵਿੱਚ ਸੇਲ ਵਾਲਿਆਂ ਦੀ ਲਾਟਰੀ ਲੱਗਦੀ ਆਪਣੀ ਨੀ ਲੱਗਦੀ ਆਪਣੀ ਤਾਂ ਜਿਹੜੇ ਚਾਰ ਪੈਸੇ ਸੇਲ ਚ ਹੁੰਦੇ ਉਹ ਵੀ ਉੱਡ ਜਾਂਦੇ ਨੇ ਉਹ ਵੀ ਕਢਵਾ ਲੈਂਦੇ ਨੇ ਜੀ ਸੇਲ ਲਾ ਕੇ ਕਿਆ ਬਾਤ ਹੈ ਅੱਛਾ ਰਣਦੀਪ ਜੀ ਅਗਲੀ ਜਿਹੜੀ ਹੁਣ ਗਾਣੇ ਦੀ ਡਿਮਾਂਡ ਆ ਗਈ ਉਹਦੇ ਬਾਰੇ ਕੀ ਵਿਚਾਰ ਹੈ ਕਦੋਂ ਆ ਰਿਹਾ ਅਗਲਾ ਗਾਣਾ ਸਾਡਾ ਸੂਟ ਭੇਜ ਦੋ ਟਿਕਟਾਂ ਬੁੱਕ ਕਰਾ ਦੋ ਗਾਣਾ ਅਸੀਂ ਤਿਆਰ ਕਰ ਲੈਂਦੇ ਕਿਆ ਅਸੀਂ ਵੀ ਤਾਂ ਅਮਰੀਕਾ ਦਾ ਗੇੜਾ ਮਾਰਿਆ ਜੀ ਦੋ ਜਣੇ
ਨਹੀਂ ਪਰ ਅਮਰੀਕਾ ਦੀਆਂ ਟਿਕਟਾਂ ਕਿਵੇਂ ਭੇਜਣਗੇ ਤਾਂ ਕੈਨੇਡਾ ਬੈਠੇ ਨੇ ਕਹਿਤਾ ਉਹ ਫਿਰ ਉਹ ਤਾਂ ਅਮਰੀਕਾ ਕਹਿ ਕੇ ਕਹਿੰਦੇ ਮੈਨੂੰ ਲੱਗਦਾ ਅੱਛਾ ਉਹ ਕਹਿੰਦੇ ਗਿੱਲ ਆਂਟੀ ਤੋਂ ਮੈਂ ਦੋ ਟਿਕਟਾਂ ਲੈਣੀ ਇੱਕ ਤੁਹਾਨੂੰ ਭੇਜ ਦੇਣਗੇ ਫਿਰ ਦੋ ਤੇ ਅਸੀਂ ਤਾਂ ਦੋ ਜਣੇ ਆ ਤਾਂ ਫਿਰ ਅਗਲੀ ਦੀ ਮੈਂ ਗੋਦੀ ਚ ਵੇ ਕੇ ਆਉਂ ਜਾ ਲੈਣੇ ਜਾਣ ਨੀ ਦੇਣਾ ਉੱਥੇ ਸਹੀ ਗੱਲ ਫਿਰ ਤੁਹਾਨੂੰ ਸਾਡਾ ਤਾਂ ਤੁਸੀਂ ਪਾੜੋਗੀ ਅਸੀਂ ਤਾਂ ਜਾਂਦੇ ਹੀ ਨੀ ਰਣਦੀਪ ਜੀ ਤੁਸੀਂ ਇਸ ਮੰਚ ਤੇ ਆਏ ਲਾਟਰੀ ਦੇ ਨਾਲ ਜੁੜੀਆਂ ਗੱਲਾਂ ਸੋ ਬਿਲਕੁਲ ਜੀ ਛਿਪਕਲੀਆਂ ਛਾਪਾਂ ਕਦੇ ਨੀ ਭੁੱਲਣੀਆਂ ਕਿੰਨੇ ਵੀ ਵੱਡੇ ਕਿਉਂ ਨਾ ਹੋ ਜਾਈਏ ਜ਼ਿੰਦਗੀ ਦੇ ਵਿਚ ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਸਾਂਝ ਬਣਾਉਣ ਦੇ ਲਈ ਸੋ ਬਿਲਕੁਲ ਜੀ ਇਹ ਸਨ ਰਣਦੀਪ ਕੌਰ ਖੰਗੂੜਾ ਜੀ ਸੋ ਹੁਣ ਆਪਾਂ ਫੇਰ ਇੱਕ ਵਾਰ ਮੈਸੇਜਿਸ ਦੀ ਦੁਨੀਆਂ ਦੇ ਵੱਲ ਚੱਲਦੇ ਹਾਂ ਸੁਖਪਾਲ ਜੀ ਨੈਸ਼ਨਲ ਕਲੋਨੀ ਬਠਿੰਡਾ ਤੋਂ ਸਾਡੇ ਨਾਲ ਜੁੜੇ ਹੋਏ ਨੇ ਜੀ ਕਹਿੰਦੇ ਜੀ ਇੱਕ ਵਾਰ ਲਾਟਰੀ ਨਿਕਲੀ ਸੀ 50 ਰੁਪਏ ਦੀ ਹੋਰ ਨਹੀਂ ਕਦੇ ਨਿਕਲੀ ਕਦੇ ਵੀ ਨਹੀਂ ਹੁਣ ਕਦੇ ਪਾਉਂਦੇ ਨੀ ਲਾਟਰੀ ਸੋ ਬਿਲਕੁਲ ਸੁਖਪਾਲ ਜੀ ਇੱਕ ਵਾਰ ਨਿਕਲ ਜੇ ਚਾਰਜਾ ਚੜ ਜਾਂਦਾ ਜੇ ਆਪਾਂ ਦੂਜੀ ਵਾਰ ਪਾ ਦਈਏ ਨਾ ਨਿਕਲੇ ਨਾ ਫਿਰ ਉਹ ਚਾਹ ਵੀ ਖਤਮ ਹੋ ਜਾਂਦਾ ਤੁਸੀਂ ਬਹੁਤ ਸੋਹਣਾ ਫੈਸਲਾ ਲਿਆ ਕਿ ਦੁਬਾਰਾ ਪਾਈ ਨੀ ਇਸ ਕਰਕੇ ਹੁਣ ਉਹ ਚਾਹ ਤਾਂ ਹੈਗਾ ਨਾ ਵੀ ਸਾਡੀ ਭਾਈ ਲਾਟਰੀ ਨਿਕਲੀ ਹੈ ਸੋ ਸੁਖਪਾਲ ਜੀ ਨੈਸ਼ਨਲ ਕਲੋਨੀ ਗਲੀ ਨੰਬਰ 12 ਬਠਿੰਡਾ ਤੋਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਹੇ ਸੀ ਸੋ ਇਸ ਵੇਲੇ ਸਾਡੇ ਨਾਲ ਲਾਈਨ ਤੇ ਜੁੜ ਚੁੱਕੇ ਨੇ ਗਿੱਲ ਆਂਟੀ ਤੇ ਭੀਮਸੈਨ ਜੀ ਪਹਿਲਾਂ ਆਪਾਂ ਭੀਮਸੈਨ ਜੀ ਵੱਲ ਚੱਲਦੇ ਹਾਂ ਫਿਰ ਬਾਕੀ ਦੇ ਸੁਨੇਹੇ ਉਹ ਵੀ ਸਾਂਝੇ ਕਰਨੇ ਆ ਅੱਜ ਮੈਂ ਕੋਈ ਸੁਨੇਹਾ ਛੱਡ ਕੇ ਨਹੀਂ ਜਾਣਾ ਇਸ ਕਰਕੇ ਹੁਣ ਤੁਸੀਂ ਸੁਨੇਹੇ ਭੇਜੀ ਚੱਲੋ ਆਉਣਗੇ ਤੇ ਆਪਾਂ ਗੀਤ ਵੀ ਸੁਣਨਾ ਹੈਗਾ ਜਿਹੜਾ ਸਾਡੇ ਕੋਲ ਪਹੁੰਚਿਆ ਹੋਇਆ ਸੁਰਿੰਦਰ ਸੰਧੂ ਜੀ ਹੋਰਾਂ ਦਾ ਉਹ ਵੀ ਸੁਣਾ ਕੇ ਜਾਣਾ ਸੋ ਭੀਮਸੈਨ ਜੀ ਸਵਾਗਤ ਪ੍ਰੋਗਰਾਮ ਚ ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਸਾਰੇ ਸਰੋਤਿਆਂ ਨੂੰ ਅਨੀਕੇਤ ਰਾਜੇ ਨੇ ਕਾਟੋ ਵੱਲੋਂ ਪਿਆਰ ਭਰੀ ਨਮਸਕਾਰ ਸਤਿ ਸ਼੍ਰੀ ਅਕਾਲ ਜੀ ਜੀ ਤੁਹਾਨੂੰ ਵੀ ਪਿਆਰ ਭਰੀ ਨਮਸਕਾਰ ਸਤਿ ਸ਼੍ਰੀ ਅਕਾਲ ਨਾਲ ਸਵਾਗਤ ਹੈ ਅੱਜ ਦੇ ਇਸ ਪ੍ਰੋਗਰਾਮ ਚ ਤੇ ਭੀਮਸੈਨ ਜੀ ਲਾਟਰੀ ਪਾਈ ਨਿਕਲੀ ਤੇ ਕਿੰਨਾ ਕੁ ਧਨ ਇਕੱਠਾ ਕਰ ਲਿਆ ਲਾਟਰੀਆਂ ਬਹੁਤ ਪਾਈਆਂ ਜਿਵੇਂ ਤੁਸੀਂ ਕਹੇ ਨਾ ਇੱਕ ਮੇਲਾ ਲੱਗਦਾ ਹੁੰਦਾ ਸੀ ਤੁਹਾਡੇ ਯਾਦ ਹੋਊਗਾ ਪੁਖਰਾਸ ਮੇਰੇ ਕੋਲੇ ਬਿਲਕੁਲ ਉਹ ਚ ਰਿੰਗ ਦਿੰਦੇ ਹੁੰਦੇ ਸੀ ਜਾਂ ਬੰਦੂਕ ਸੋਨੇ ਦੇ ਨਿਸ਼ਾਨੇ ਮਾਰਦੇ ਸੀ ਠੀਕ ਹੈ ਉਹ ਧਰਮਿੰਦਰ ਸੀ ਜਿਹੜਾ ਧਰਮਵੀਰ ਦਾ ਸਰੀਰ ਬਣਾ ਸੀ ਕੱਟ ਕੇ ਉਹਨਾਂ ਫੋਟੋਆਂ ਖਿਚਾਈਆਂ ਉਹ ਸਾਬਣਾ ਤੇਰੇ ਚ ਰਿੰਗ ਮਾਰ ਕੇ ਦੇਖੇ ਬਿਸਕੁਟ ਦੀ ਡੱਬੀ ਜਿਹੜੀ ਉਹ ਛੋਟੀ ਹੁੰਦੀ ਸੀ ਇਸ ਕਰਕੇ ਰਿੰਗ ਜਿਹੜੀ ਉਹਦੇ ਚ ਪੈ ਜਾਂਦੀ ਸੀ ਬਾਕੀ ਕਿਸੇ ਚ ਨੀ ਪੈਂਦੀ ਸਾਬਣਾ ਹੁੰਦੀਆਂ ਸੀ ਲਕਸ ਕੁਛ ਬਥੇਰੇ ਉਹਦੇ ਟਰਾਈ ਮਾਰਦੇ ਸੀ ਪਰ ਉਹ ਨਿਕਲੀਆਂ ਨੀ ਇਹ ਵੇਖੋ ਵੀ ਰਿੰਗ ਪਾਉਣ ਵੇਲੇ ਆਪਾਂ ਇਹ ਵੀ ਸੋਚ ਦਿੰਦੇ ਹਾਂ ਵੀ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਕੰਮ ਦੀਆਂ ਹੈ ਨੀ ਗਿਆ ਨਾ ਹੀ ਉਸ ਸਟੈਂਡਰਡ ਦੀਆਂ ਨੇ ਪਰ ਅਸੀਂ ਰਿੰਗ ਫੇਰ ਵੀ ਪਾਉਂਦੇ ਹਾਂ ਜਾ ਕੇ ਪੰਗੇ ਲੈਂਦੇ ਨੀ ਹਟਦੇ ਜਿੰਨੇ ਵੀ ਲੈ ਕੇ ਜਾਂਦੇ ਉੱਥੇ ਕਰਦੇ ਅਖੀਰ ਪਤਾ ਕਿੱਥੇ ਜਾ ਕੇ ਮਨ ਖੜਦਾ ਸੀ ਮਨ ਉਦੋਂ ਕੱਢਦਾ ਸੀ ਸਾਰਾ ਵੇਲਾ ਘੁੰਮ ਕੇ ਰਾਤ ਨੂੰ 12 ਵਜੇ ਪਾਣੀ ਛਾਲ ਮਾਰਦਾ ਸੀ ਤਾਂ ਅਗਲਾ ਉੱਥੇ ਮਨ ਹੌਲਾ ਹੁੰਦਾ ਸੀ ਫੇਰ ਆ ਕੇ ਭਾਈ ਘਰੇ ਪੈ ਜਾਂਦੇ ਜੀ ਹੋਰ ਕੀ ਅੱਛਾ ਇੱਕ ਗੱਲ ਮੈਂ ਥੋੜੀ ਹੋਰ ਕਰੂੰਗਾ ਪਹਿਲੀ ਗੱਲ ਤਾਂ ਤੁਸੀਂ ਲਾਟਰੀ ਦੀ ਗੱਲ ਕੀਤੀ ਮੈਂ ਆਉਣਾ ਨੀ ਸੀ ਮੈਂ ਲਾਟਰੀ ਕਰਕੇ ਆਇਆ ਵੀ ਅੱਜ ਮੈਂ ਤੁਹਾਡੇ ਮੁਖਵਾਰ ਵਿੱਚ ਤੋਂ ਕਹਾਉਣਾ ਚਾਹੁੰਦਾ ਮੈਂ ਲਾਟਰੀ ਕੱਢਣੀ ਹੈ ਜਿਹਨੇ ਡਰਾ ਕੱਢਣਾ ਮੈਂ ਇੱਕ ਗਰੁੱਪ ਦੇ ਵਿੱਚ ਸਵਾਲ ਸ਼ੁਰੂ ਕੀਤਾ ਸੀ ਉਹਨਾਂ ਚ 13 ਬੰਦੇ ਹੈ ਆਪਣੇ 13 ਸੋਤੇ ਹੈ ਤਾਂ 13 ਸੋਤੇ ਮੈਂ ਇਨਾਮ ਕੱਢਣਾ ਉਹ ਨਾਲ ਦੀ ਮੈਂ ਤੁਹਾਨੂੰ ਫੋਟੋ ਭੇਜਦੀ ਉਹ ਤੁਸੀਂ ਅਨਾਊਂਸ ਕਰ ਦਿਓ ਮੈਂ ਹਾਲੇ ਤੱਕ ਕਿਸੇ ਨੂੰ ਦੱਸਿਆ ਨੀ ਉਹ ਤੁਸੀਂ ਅਨਾਊਂਸ ਕਰ ਦਿਓ ਪਰ ਮੈਂ ਚਾਹੁੰਦਾ ਜੀ ਸਾਡੇ ਗਗਨ ਭੈਣ ਦੇ ਹੱਥੋਂ ਕਢਾਇਆ ਜਾਵੇ ਤਾਂ ਬਾਹਲਾ ਵਧੀਆ ਸੀਗਾ ਤੁਹਾਨੂੰ ਮੈਂ ਨਾ ਭੇਜਦਾ ਤੁਸੀਂ ਵੀਡੀਓ ਬਣਾ ਦਿਓ ਤੁਸੀਂ ਵੀਡੀਓ ਚੁਣਨਾ ਨੀ ਬੱਚਿਆਂ ਨੂੰ ਮੂਹਰੇ ਬਿਠਾ ਦਿਓ ਦੋਨਾਂ ਚ ਪਰਚੀਆਂ ਪਾ ਕੇ ਦੇ ਦਿਓ ਨਾਮ ਕਢਾ ਕੇ ਮੈਨੂੰ ਵੀਡੀਓ ਭੇਜ ਦਿਓ ਜੇ ਇਹ ਕਰ ਸਕਦੇ ਤਾਂ ਮੈਨੂੰ ਹਾਂ ਕਰ ਦਿਓ ਠੀਕ ਹੈ ਨਹੀਂ ਨਹੀਂ ਭੀਮ ਜੀ ਇਨਾਮ ਤੁਸੀਂ ਖੁਦ ਕੱਢੋ ਹਾਂ ਇਨਾਮ ਜਿਹੜਾ ਤੁਸੀਂ ਦੇ ਰਹੇ ਹੋ ਬਹੁਤ ਸੋਹਣਾ ਇਹ ਮੈਂ ਜ਼ਰੂਰ ਤਮਾਮ ਸਦੱਸਿਆਂ ਨੂੰ ਦੱਸਦਾ ਤਾਂ ਕਿ ਉਹਨਾਂ ਦੀ ਕਿਉਰਿਓਸਿਟੀ ਹੁਣ ਵੱਧ ਜਾਣੀ ਹੈ ਵਾਕਈ ਬਹੁਤ ਸੋਹਣਾ ਇਨਾਮ ਹੈ ਤੇ ਸਮੇਂ ਸਮੇਂ ਨਾਲ ਚੱਲਦਾ ਰਹੂਗਾ ਬਿਲਕੁਲ ਮੈਂ ਲਾਸਟ ਦੇ ਵਿੱਚ ਕੀ ਗੱਲ ਕਰੂੰਗਾ ਜਿਵੇਂ ਦੇਖੋ ਲਾਟਰੀ ਸਭ ਤੋਂ ਵੱਡੀ ਕਿਹੜੀ ਨਿਕਲਣੀ ਹੈ ਰਕੇਸ਼ ਜੀ ਟੇਲੇ ਵਾਲੇ ਦੀ ਹੁਣ ਇਹ ਸੁਖਮਾਲਵਾਲ ਜੀ ਕਹਿ ਕੇ ਮੈਂ ਘੁਮਾਇਆ ਟੇਲੇ ਜਾਊ ਉੱਥੇ ਘੁਮਾਊ ਉੱਥੇ ਘੁਮਾਊ ਠੀਕ ਹੈ ਜੀ ਮੈਂ ਹੁਣ ਪੰਜਾਬੀ ਦੀ ਗੱਲ ਕਰੂੰਗਾ ਲਾਟਰੀ ਕਦੋਂ ਖੋਲੂ ਜਦੋਂ ਰਕੇਸ਼ ਜੀ ਮੇਰੇ ਧੱਕੇ ਚੜ ਗਏ ਉਹਨਾਂ ਨੂੰ ਮੋਟਰਸਾਈਕਲ ਤੇ ਬਿਠਾਊ ਕਾਰ ਚ ਨੀ ਮੋਟਰਸਾਈਕਲ ਤੇ ਬਿਠਾ ਕੇ ਫੁੱਲੋ ਮਿੱਟੀ ਵਾਲੇ ਰਾਹ ਪਾਊਗਾ ਕਿਆ ਬਾਤ ਇਹ ਜੇ ਪਿੰਡ ਚ ਖੜਾਊਂਗਾ 5:30 ਵਜੇ ਲਿਜਾ ਕੇ ਸੁਣੋ ਮੇਰੀ ਗੱਲ ਕਹਿ ਸਕਦੇ ਆ ਵੀ ਰਾਕੇਸ਼ ਜੀ ਦੀ ਖੈਰ ਨੀ ਹੈਗੀ ਹੁਣ ਮੇਰੀ ਗੱਲ ਸੁਣੋ ਮੈਂ ਉਹਨਾਂ ਨੂੰ ਇਹੋ ਜਿਹੇ ਪਿੰਡ ਚ ਲਿਜਾ ਕੇ ਖੜਾਊਂਗਾ 5:30 ਵਜੇ ਸ਼ਾਮ ਨੂੰ ਜਿੱਥੇ ਬੱਸ ਵੀ ਨਾ ਮਿਲਦੀ ਹੋਵੇ ਸਕੂਟਰ ਮੋਟਰਸਾਈਕਲ ਨਾ ਮਿਲਦਾ ਹੋਵੇ ਮਿੱਤਰਾ ਫੇਰ ਲੈ ਕੇ ਜਾਊਂਗਾ ਪਹਿਲਾਂ ਚੰਨਪੁਰ ਦੇ ਜਿੱਥੇ ਫੋਨ ਲਾ ਕੇ ਗੱਲ ਕਰ ਕਿਆ ਬਾਤ ਹੈ ਸੋ ਜਿੱਦਾਂ ਰਾਕੇਸ਼ ਜੀ ਦਾ ਫੋਨ ਆਊਗਾ ਮੈਨੂੰ ਲੱਗਦਾ ਫਿਰ ਉਸ ਦਿਨ ਤੁਹਾਡੀ ਵੀ ਲਾਟਰੀ ਲੱਗ ਜਾਊਗੀ ਸੁਪ੍ਰੀਮ ਜੀ
ਬਹੁਤ ਸੋਹਣੀਆਂ ਗੱਲਾਂ ਪ੍ਰੋਗਰਾਮ ਦੇ ਨਾਲ ਤੁਸੀਂ ਜੁੜੇ, ਬਹੁਤ ਬਹੁਤ ਸ਼ੁਕਰੀਆ। ਅੱਛਾ ਬਿਲਕੁਲ ਜੀ ਬਿਲਕੁਲ, ਭੀਮ ਜੀ ਜਿਹੜਾ ਭਾਈ ਇਨਾਮ ਦੇ ਰਹੇ ਨੇ ਤੁਹਾਨੂੰ ਸਾਰਿਆਂ ਨੂੰ, ਬਹੁਤ ਹੀ ਸੋਹਣਾ ਸਮੇਂ ਨੂੰ ਦਰਸਾਉਂਦਾ ਹੋਇਆ ਇਨਾਮ ਹੈ, ਤੇ ਜੇ ਕਹੋ ਤਾਂ ਦੱਸ ਦੀਏ ਕੀ ਹੈ। ਵੈਸੇ ਮੈਂ ਤਾਂ ਵੇਖ ਲਿਆ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਤੇ ਹੁਣ ਜਿਹਦੇ ਕੋਲੇ ਵੀ ਪਹੁੰਚਣਾ ਫਿਰ ਤੁਸੀਂ ਵੀ ਦੱਸ ਦਿਓ ਵੀ ਇਹ ਸਰਪ੍ਰਾਈਜ਼ ਤੇ ਇਨਾਮ ਕਿਹਨਾਂ ਕੋਲੇ ਪਹੁੰਚੂਗਾ। ਸੋ ਬਹੁਤ ਹੀ ਸੋਹਣਾ ਟਾਈਮ ਪੀਸ ਭੀਮ ਜੀ ਜਿਹੜੇ ਆ ਇਨਾਮ ਦੇ ਰੂਪ ਦੇ ਵਿੱਚ ਤੁਹਾਨੂੰ ਦੇਣਗੇ। ਹੁਣ ਵਿਨਰ ਕੌਣ ਹੋਊਗਾ ਇਹ ਤਾਂ ਮੈਨੂੰ ਨਹੀਂ ਪਤਾ, ਇਹ ਤਾਂ ਭੀਮ ਜੀ ਦੱਸਣਗੇ। ਹੁਣ ਆਪਾਂ ਚੱਲਦੇ ਹਾਂ ਗਿੱਲ ਆਂਟੀ ਜੀ ਵੱਲ। ਸੋ ਗਿੱਲ ਆਂਟੀ, ਬਹੁਤ ਬਹੁਤ ਸਵਾਗਤ ਪ੍ਰੋਗਰਾਮ ਚ। ਸਤਿ ਸ੍ਰੀ ਅਕਾਲ ਬੇਟੇ, ਕੀ ਹਾਲ? ਬਿਲਕੁਲ ਠੀਕ ਠਾਕ ਗਿੱਲ ਆਂਟੀ। ਸਤਿ ਸ੍ਰੀ ਅਕਾਲ ਜੀ। ਲਾਟਰੀਆਂ ਤੇ ਕਮਲੀਏ ਕਿਸਮਤਾਂ ਨਾਲ ਨਿਕਲਦੀਆਂ ਨੇ। ਜੇ ਕਿਸੇ ਦਿਨ ਨਿਕਲਦੀ ਤੇ ਬਹੁਤ ਨਿਕਲਦੀ। ਸਾਡੀ ਕੁੜੀ ਇੱਕ ਪਿੰਡ ਸਾਡੇ ਪਾਈ, ਉਹਦਾ ਟਰੈਕਟਰ ਆ ਗਿਆ ਸੀ। ਅੱਛਾ। ਤੇ ਕਈ ਵਾਰੀ ਨਹੀਂ ਨਿਕਲਦੀਆਂ, ਭਾਵੇਂ ਬੰਦਾ ਕਿੰਨਾ ਕਰ ਲਵੇ। ਤੇ ਮੈਂ ਨਾ, ਸਾਡੇ ਜਿਹੜੇ ਬਿਜਨਸ ਨੇ ਸ਼ਰਾਬਾਂ ਦੇ ਨਾ, ਅਸੀਂ ਜਾਂਦੀਆਂ ਨਹੀਂ, ਮੈਂ ਨੀ ਜਾਂਦੀ ਹੁੰਦੀ। ਉਹ ਤਾਂ ਕੰਜਰਖਾਨਾ ਹੁੰਦਾ, ਪੀਂਦੇ ਪੂੰਦੇ ਨੱਚਦੇ ਕੁੱਦੇ ਬਾਰਾਂ ਬੂਰਾਂ। ਅਸੀਂ ਕੋਈ ਗੈਸਟ ਆ ਜਾਏ ਨਾ, ਤੇ ਉਸ ਫਿਰ ਉਹਨੇ ਜਦ ਬਿਜਨਸ ਵੇਖੀ, ਇੰਡੀਆ ਉਂਡੀਆ ਜਿਹੜੇ ਸਾਡੇ ਆਉਂਦੇ, ਅਸੀਂ ਚਲੀ ਗਈ ਮੈਂ ਨਾਲ ਉਹਨਾਂ ਦੇ ਨਾ। ਅਸੀਂ ਚਲੇ ਕਦੀ ਕਦੀ ਕੋਈ ਆ ਜਾਵੇ ਤਾਂ। ਤੇ ਮੈਂ ਲਾਟਰੀ ਪਾਇਆ ਹੀ, ਮੈਂ ਆਖਾਂ ਕਾਕੇ ਮੇਰੇ ਨਾਂ ਦੀ ਲਾਟਰੀ ਪਾ ਦੇ। ਤੇ ਸਾਡੇ ਸਟੋਰਾਂ ਤੇ ਨਾ, ਹੈਲੋ ਹਾਂਜੀ ਹੈਲੋ ਹਾਂਜੀ ਗਿੱਲ ਆਂਟੀ, ਮੇਰੇ ਕੋਲ ਆਵਾਜ਼ ਆ ਰਹੀ ਹੈ ਤੁਹਾਡੀ? ਹੈਲੋ ਹੈਲੋ, ਆਵਾਜ਼ ਆ ਰਹੀ ਤੁਹਾਡੀ? ਮੈਨੂੰ ਆਵਾਜ਼ ਨਹੀਂ ਆ ਰਹੀ ਗਿੱਲ ਆਂਟੀ। ਮੇਰੇ ਕੋਲ ਤੁਹਾਡੀ ਆਵਾਜ਼ ਬਿਲਕੁਲ ਸਹੀ ਆ ਰਹੀ ਹੈ। ਓਕੇ ਜੀ। ਤੇ ਉਹ ਸਾਡੇ ਸਟੋਰਾਂ ਤੇ ਨਾ ਇੱਕ ਲਾਟਰੀ ਏ, ਇੱਕ ਕਿੰਨੋ ਟੀਵੀ ਚ ਖੇਡਦੇ ਨੇ, ਇੱਕ ਕਿਰਾਏ ਚ। ਨਾਲੇ ਕਮਲੇ ਹੈਗੇ, ਨਾਲੇ ਪੀਤੀ ਜਾਣਗੇ, ਨਾਲੇ ਉਹ ਤਿੰਨੇ ਗੇਮਾਂ ਖੇਡੀ ਜਾਣਗੇ। ਬੜੀਆਂ, ਕਦੀ ਜਿੱਤ ਗਏ ਕਦੀ ਹਾਰ ਗਏ। ਜਿਹੜੇ ਤੇਰੇ ਮੇਰੇ ਗਿੱਲ ਸਾਹਿਬ ਸੀ ਨਾ, ਉਸ ਪਾਸੇ ਬਹਿੰਦੇ ਹੁੰਦੇ ਸੀ ਵੀ ਉਹ ਜਿਹੜਾ ਨੌਕਰ ਨਾਕਰ ਰੱਖੇ ਉਹਨਾਂ ਨੂੰ ਧਿਆਨ ਦਿੰਦੇ ਸੀ ਵੀ ਕਈ ਵਾਰ ਚੋਰੀ ਪੈਕ ਪੁੱਕ ਵੇਚ ਦਿੰਦੇ। ਤਾਂ ਜਦੋਂ ਇਹ ਇਹਨਾਂ ਦੇ ਵਾਕਫੀ ਹੋ ਗਈ, ਰੋਜ਼ ਬਹਿੰਦੇ ਸੀ, ਤੇ ਜਦੋਂ ਉਹ ਜਿੱਤ ਜਾਂਦੀਆਂ ਨਾ, $400-500 ਦੇ ਕੋਈ ਹਾਰ ਵੀ ਜਿੱਤ ਜਾਂਦੀ, ਫਿਰ ਉਹਨਾਂ ਨੇ ਸਮਝਾ ਦਿੰਦੇ ਕਿ ਤੁਸੀਂ ਹੁਣ ਅੱਗੋਂ ਨਾ ਪਾਇਆ ਜੀ, ਹਾਰ ਜਾਓਗੀ, ਭੱਜ ਜਾਓ, ਹੋਰ ਆ ਜਾਣਗੇ। ਸੱਚੀ ਉਹ ਨਾ, ਉਹ ਫਿਰ ਇਹਨਾਂ ਦੀ ਆਖੇ ਲਾ ਕੇ ਚਲੀਆਂ ਜਾਂਦੀਆਂ, $500-500 ਕਮਾ ਲਿਆ ਨਿਕਲੋ। ਇਹ ਅੰਗਰੇਜ਼ੀਆਂ ਵੀ ਤੁਸੀਂ ਹੁਣ ਪਾਓਗੇ, ਤੁਸੀਂ ਹਾਰ ਜਾਓਗੀ, ਇਹ ਵੀ ਦੇ ਕੇ ਚਲੀਆਂ ਜਾਓਗੀ। ਫਿਰ ਉਹ ਚਲੀਆਂ ਜਾਂਦੀਆਂ, ਜਨਾਨੀਆਂ ਜਨੂਨੀਆਂ ਬੰਦੇ ਹਿਲਜੂ ਗਏ, ਰੋਜ਼ ਬਹਿੰਦੇ ਸੀ, ਸਾਰੇ ਵਾਕਫ ਸੀ, ਆ ਕੇ ਜੱਫੀ ਪਾ ਕੇ ਮਿਲਦੀਆਂ, ਸਿਰ ਤੇ ਕਿਸ ਕਰਦੀਆਂ ਉਹਨਾਂ ਦਾ ਰਿਵਾਜ਼ ਹੈ। ਜੇ ਮੈਂ ਗਈ ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਵੀ ਲਾਟਰੀ ਪਾਵਾਂ ਤਾਂ ਤੈਨੂੰ ਕਿਹੜੀ ਭੁੱਖ। ਮੈਂ ਚੱਲ ਮੈਂ ਕਦੀ ਕਦਾ ਹੀ ਤਾਂ ਆਈ ਹਾਂ, ਸਾਲ ਬਾਅਦ ਚੱਲ ਮੈਂ ਇੱਕ ਪਾ ਹੀ ਜਾਂਦੀ। ਕਾਕੇ ਨੇ ਕਾਕੇ ਮੇਰਾ $1 ਪਾ ਦੇ, ਅਗਲੇ ਦਿਨ ਗਗਨ ਮੇਰਾ $1,000 ਆ ਗਿਆ। ਵਾਹ ਕੀ ਬਾਤ ਹੈ। ਅੱਛਾ, ਪਹਿਲੀ ਵਾਰ ਮੈਂ ਲਾਟਰੀ ਪਾਈ ਤੇ ਮੈਂ ਇਹਨਾਂ ਨੂੰ ਆਖਿਆ ਮੇਰਾ $1,000 ਆ ਗਿਆ, ਤੇ ਮੈਨੂੰ ਆਂਦੇ ਨੇ ਹੁਣ ਇੰਡੀਆ ਜਾਏਗੀ ਨਾ। ਸਾਡੇ ਨਾਲ ਪਰਾ ਮੱਲਾ ਵਿਚਾਰਿਆਂ ਦਾ, ਗਰੀਬ ਗਰੂਬ ਨੇ, ਕਹਿੰਦਾ ਚੱਲ ਉਹਨਾਂ ਦੀ ਕੁੜੀਆਂ ਦੇ ਵਿਆਹ ਬੂਤ ਤੁੜਾ ਕੇ ਵੰਡਦੀ, ਹੁਣ ਤੇਰੀ ਲਾਟਰੀ ਨਿਕਲਦੀ। ਆਪ ਨਾ ਰੱਖੀ ਕੋਲ, ਕਿਸਮਤ ਦੀ ਚੀਜ਼ ਹੁੰਦੀ ਹੈ, ਚੱਲ ਗਰੀਬਾਂ ਨੂੰ ਵੰਡੀ। ਮੈਂ ਸੱਚੀ ਮੁੱਚੀ ਮੈਂ ਪਹਿਲੀ ਵਾਰੀ ਪਾਈ, ਦੇਖੋ ਮੇਰੀ ਬੇਟੀ ਜਿਹੜੀ ਨਿਊਜ਼ਰਸੀ ਛੋਟੀ ਹੈ ਨਾ, ਉਹਨੇ ਮੇਰੇ ਨਾਂ ਤੇ ਲਾਟਰੀ ਪਾ ਦਿੱਤੀ। ਅੱਛਾ, $1,500 ਮੇਰਾ ਫਿਰ ਨਿਕਲਿਆ। ਮੈਂ ਕਿਹਾ ਮੇਰੀ ਤਾਂ ਕਿਸਮਤ ਹੀ ਬੜੀ ਚੰਗੀ। ਵਾਹ ਵਾਹ, ਮਤਲਬ ਗਿੱਲ ਆਂਟੀ ਮੈਨੂੰ ਲੱਗਦਾ ਵੀ ਆਪਾਂ ਸਾਰੇ ਵੀ ਤੁਹਾਡੇ ਨਾਂ ਤੇ ਪਾ ਕੇ ਵੇਖੀਏ ਐਤਕੀ ਲਾਟਰੀਆਂ, ਲੱਗਦਾ ਲੱਗ ਜਾਣਗੀਆਂ ਸਾਰਿਆਂ ਦੀਆਂ। ਮੇਰੀ ਬੇਟੀ ਨੂੰ ਮੈਂ ਕਿਹਾ ਤੁਸੀਂ ਰੱਖ ਲਓ ਭੈਣੇ, ਤੂੰ $1 ਪਾਇਆ ਮੇਰੇ ਨਾਂ ਦਾ, ਕੁੜੀ ਦੇ ਦੇ। ਹਾਂਜੀ, ਪਤਾ ਗੱਲ ਕੀ ਹੈ, ਲਾਟਰੀ ਇੱਕ ਜੂਆ ਹੈ ਕਿਸਮਤ ਹੈ, ਪਰ ਇੱਥੇ ਜਿਹੜੀ ਲਾਟਰੀ ਚੱਲਦੀ ਹੈ ਨਾ ਬੇਟੇ, ਲਿਕਰ ਸਟੋਰਾਂ ਤੇ ਇੰਨੀ ਲਾਟਰੀ ਤੇ ਕਿੰਨੋ ਤੇ ਇੱਕ ਸਕਰੈਚ, ਕਿੰਨੋ ਕੀ ਵਿੱਚ ਨੰਬਰ ਆਉਂਦੇ ਨੇ, ਉਹਦੇ ਰਾਈਟ ਵੇ ਆਈ ਜਾਂਦੇ। ਇਹਨਾਂ ਲੋਕਾਂ ਦਾ ਇੰਨੀ ਅਕਲ ਨਹੀਂ, ਉੱਥੇ ਹੀ ਪੀਤੀ ਜਾਣਗੇ, ਉੱਥੇ ਨੱਚੀ ਜਾਣਗੇ, ਉੱਥੇ ਗਾਈ ਜਾਣਗੇ, ਉੱਥੇ ਟੀਵੀ ਖੇਡੀ ਜਾਣਗੇ, ਇਹਨਾਂ ਨੂੰ ਕੋਈ ਪਰਵਾਹ ਨੀ। ਮਣੀ ਦੇ ਪਿਆਰਿਆ ਆਪਾਂ ਇੰਡੀਅਨ ਲੋਕ, ਇਹਨਾਂ ਨੂੰ ਮੰਡੇ, ਇਹਨਾਂ ਨੂੰ ਅਸੀਂ ਚੈੱਕ ਦੇਣਾ ਹੈ ਨਾ, ਇਹਨਾਂ ਫਰਾਈਡੇ ਖਤਮ ਕਰ ਲੈਣਾ, ਇਹਨਾਂ ਨੂੰ ਕੋਈ ਮਣੀ ਨਾਲ ਨਹੀਂ, ਸਿਰਫ ਇੱਕੋ ਚੀਜ਼ ਇਹਨਾਂ ਕੋਲ ਹੈਗੀ ਜਿਹੜੀ ਲਾਈਫ ਇੰਸ਼ੋਰੈਂਸ। ਮਰ ਜਾਗੇ ਤੇ ਮਗਰ ਬੱਚੇ ਲੈ ਜਾਂਦੇ ਨੇ ਜਿਹੜੇ ਹੁੰਦੇ ਨੇ, ਬਾਕੀ ਉਹ ਜਦੋਂ ਜਿੱਤ ਜਾਂਦੀਆਂ ਨਾ, ਉਹਨਾਂ ਨੇ ਪਜਾ ਦੇਣਾ, ਉਹਨਾਂ ਚੋਂ ਹੋਰ ਕੋਈ ਆ ਜਾਂਦੇ ਨੇ, ਸਾਰਾ ਦਿਨ ਮੇਲਾ ਲੱਗਾ ਰਹਿੰਦਾ ਉੱਥੇ। ਤੇ ਮੈਂ ਆਖਿਆ ਮੈਨੂੰ ਆਦੇ ਨੇ ਉਹਨਾਂ ਵੀ ਸਟੋਰ ਤੇ ਲੱਗਦੀਆਂ ਪਾਉਣ ਤੁਰ ਪੈਂਦੀਆਂ। ਮੈਂ ਤਾਂ ਗੈਸਟਾਂ ਨਾਲ ਗਈ, ਕਿਸਮਤ ਦੀ ਗੱਲ। ਮੈਂ 2 ਲਾਟਰੀਆਂ ਪਾਈਆਂ, ਮੇਰੀਆਂ 2 ਵਾਰੀ ਨਿਕਲੇ ਆਈਆਂ, $1,500 ਮੈਂ ਉਹਦੀ ਦੋਤੀ ਨੂੰ ਫੜਾ ਤਾ, ਮੈਂ ਭੈਣਾ ਤੁਹਾਡੇ ਸਟੋਰ ਤੋਂ ਨਿਕਲੀ, ਤੁਸੀਂ ਲੈ ਲੋ। ਜਿਹੜਾ ਮੇਰਾ ਜਹਾਜ਼ ਸੀ ਨਾ, ਮੈਂ ਚੜਾ ਕੇ ਜਾ ਕੇ ਨਾ ਇੰਡੀਆ,
तीन चार व्याह से बेचारे उन्होंने कुड़िया कड़िया दे मैं सारे मैं कुछ भी ना रखी किस्मत का खेल है कि जुआ है मैं भुख परवाह पई अगले खुश करता लाटरी मेरे ना निकली एक किस्मत की गल है जुआ ही है पर इतने इना खेड दे पुछो इना गल बिलकुल कभी कभी ना साडे न्यूयॉर्क ना किसी ने पाई जी उन्हें 28 million निकले सी डालर लाटरी एक डालर से बिलकुल टैक्स कट लेंगे ना फिर 2 million टैक्स कट के बाकी देता तो उन्हें जाके पटियाले एसी मार्केट ओनी तो निकली सी बड़ी पुरानी गल है बिल्कुल एसी मार्केट ना पंजाबी है उसे दी निकली सी गिलंडी गिलंडी रिंकू जी 35 मोगा तो कह रहे भी ऐतकी गिलंडी जी दे नाम दे कहने मैं पक्का लाटरी पाऊंगा सच्ची मेरी 2 बारी निकल आई मैं हैरान हुई मेरी भली मेरी बेटी आनी थी का मैं रोज एक डालर अमन तेरी पहली बारी आ गई मैं मेरी किस्मत देख ला कुड़िए पर एक मजाक मैं पाई मैनू केड़ी परवाह चल मैं चल वेखी निकलती की नहीं मुझे 2 जगह 2500 डॉलर तो मान ही गया पर मैं उधर निकलिया जा रहा इधर मेरे स्टोर मैं बिलकुल गिलंडी सो उन्हें लोगों ने कर्मा की लाटरी थोड़े को निकली सो वाकई बहुत वधिया लग्या मजाक वाला प्रोग्राम मजाक वाला प्रोग्राम है लाटरी का हां जी लाटरिया पाई बिलकुल जी बिलकुल वाकई गिलंडी बहुत बहुत शुक्रिया सो जिंदगी दी लाटरिया हमेशा लगदिया रह पर हां लाटरिया होन खुशियां दी क्योंकि इन्हां दी बहुत जरूरत है बाकी पैसा आलिया लाटरिया दिमाग ही खराब कर दया ने उन्होंने जिन्ना हो सके बचना चाहिए जसी चाहल जी मलेरकोटला तो कॉल के जरिए सांझ बना रहे थे जसी जी बहुत जल्द थोड़े सांझ बनाने आने हने थे तक पर उस तो पहला सुरिंदर संधु जी की आवाज जो अपने को पहुंची हुई है वह जरूर आप इस मंच से सुनना चाहेंगे तो लो फिर तुम सारे सुनो मैं भी सुनती हूं मेन बाजार जाडला टाउन तो अनीता संधु सुरिंदर संधु रोहित संधु रितेश संधु इन्हां दे वल्लों पहुंची हुई आवाज मैं मीन बाजार जाडला टाउन तो सुरिंदर संधु बोल रहा जी सब तो पहला चंद प्रदेशी दे प्रोग्राम जिन्ने भी चलते बहुत पसंद आंदे है जी मेरे वल्लों सारे सुनने वाले नूं ते गगनदीप सिस्टर जी नूं ते स्टाफ नूं बहुत बहुत प्यार भरी नमस्कार जी मैं एक छोटा जिहा गीत मोहम्मद रफी जी आवाज विच थानू भेज रहा जी जरूर सुना देना जी न झटको जुल्फ से पानी जे मोती फूट जाएंगे न झटको जुल्फ से पानी जे मोती फूट जाएंगे तुम्हारा कुछ न बिगड़ेगा मगर दिल टूट जाएंगे न झटको जुल्फ से पानी जे भीगी रात जे भीगा बदन जे हुस्न का आलम जे भीगी रात जे भीगा बदन जे हुस्न का आलम जे सब अंदाज मिलकर दो जहां को लूट जाएंगे तुम्हारा कुछ न बिगड़ेगा मगर दिल टूट जाएंगे न झटको जुल्फ से पानी क्या बात है सुरेंद्र संधु जी बहुत सोहनी आवाज बहुत ही सोहना गीत तुसी इस मंच ते साडे नाल सांझा कीता बड़ा वधिया लग्या देखो तुसी एवें अपनी आवाज नूं निंदी जांदे हो तुहाडी आवाज बहुत सोहनी है अगली बार असीं फिर तो उम्मीद करांगे कि तुसी लाइव प्रोग्राम दे विच आ के सानूं अपनी आवाज च गीत सुनाओ सो इस वेले सुखविंदर कौर भैन जी साडे नाल जुड़ गए ने नाल नाल जस्सी चाहल जी भी है सुखविंदर जी वल पहलां चलदे आ फिर आपां जस्सी चाहल जी नाल बनावांगे सांझ सो स्वागत सुखविंदर जी प्रोग्राम च हां जी मैडम जी सत श्री अकाल सुखविंदर जी तुहानू भी ते जसी चाल जी बस तुसी थोड़ी देर लई होल्ड रखो आ गए आपां तुहाडे वाले भी ते सुखविंदर जी लाटरी दी गल चल रही है कदे किस्मत पूरी निकली होवे कदे लाटरी निकली होवे कोई किस्सा कहानी याद है
हां जी थोड़ा प्रोग्राम सुन के वैसे बहुत बहुत पुरानी गल याद आ गई मेनू। ओए होए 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 क्या बात है, मतलब पुरानी यादा च गवाच गए फिर प्रोग्राम दे चलदे चलदे। आजो फिर दसो केड़ी गल याद आई, असि भी चलदे आ तुहाडे नाल पुराने वेलियां च। हां जी असि थोड़े अंकल साढ़े सरदार जी एयरपोर्ट विच सीगे ना, ते जेड़े साल असि वी इन्हां ने टेंशन आना सीगा उस मैं बहुत घट जाती थी जेडी प्रोग्राम होंगे सीने। फिर मैं आख्या महाकार हूं तो अभी घरे जाने वाले हाँ, साड़ी बहुत वड्डी मीटिंग सी पार्टी सी चार गड्डिया गई सी कुक वगैरा सारे नाल गए सी पिकनिक मनाने गए क्रांति नहरा ते। उथे मेनू पता मैं इना ध्यान घट दी सी गलां मिस तो मेरे नाल भी सी मेनू लै गई जबरदस्ती कहनी चलो चलो ते मैं पैसे भी ना लैके गई उसे चलो खेडा कट्टा करवाईया लास्ट कडनी सी लाटरी कडनी सी तो मैं 100 रुपया पता नहीं किन्ना मेरे याद नहीं हूं शायद 200 रुपया वो तो उसका नाल भी सहेली तो लैके मैं पार्टी ला रही मैंने कहीं पाले पाले कुछ नहीं होता है अपने लिफ्ट नहीं आई है सौ 250 लेडीज आपको तो कदम लगे लाटरी पहले नंबर से किसी होर निकले दूजे नंबर से मैं निकले मेरा ध्यान कुछ भी नहीं सोने मेरे कुछ खुदा मारा कभी उठे का नहीं तेन लाटरी निकली अच्छा क्या बात है। अच्छा फिर उस लाटरी के निकले की सी तुम हां जी उथे भी जे साड़ी लैनी है तो साड़ी लै लो जी सूट लैना था सूट लै लो मैं सूट लिया क्या बात है मतलब सुखविंदर जी सूट दी लाटरी जड़ी है जित के आए हो फिर तुसी। हां जी उथे सारे उथे यूनिट विच ही गल पहुंच गई कहने साडे कॉलेज करके भी उन्होंने लाटरी निकली है क्या बात है सो वाकई बड़ी खुशी होंगी है जो अचानक जे इस तरीके लाटरी जी मिले तो खुशी भी महसूस होंगी है चा भी जो संभालिया नहीं जाता सो वाकई बहुत वधिया लगे सुखविंदर जी देखो उस वेले का चा अज भी तुहाडी आवाज दे विच झलक रहा है सो बहुत वधिया लगे तुसीं इस मंच ते साडे नाल जुड़े प्रोग्राम का हिस्सा बने बहुत बहुत शुक्रिया प्रोग्राम नाल सांझ बढ़ाने दे लई ते लो जी हुण आपां चलदे हां जसी चाहल जी वल सो इन्हां दे कोले लाटरी दे किहड़े किहड़े खास किस्से संभाल के रखे हुए ने अज आपां सारे सुन लैणे ने आउने आं सांझ जसी चाहल जी स्वागत प्रोग्राम च। हां जी गगन जी सत श्रीकाल जी सारे श्रोतियां नूं भी सत श्रीकाल मेरा थोड़ा जा वखरा साहब किताब है लाटरी का बड़ी एक कड़वी जी याद करा दी वैसे एज ए न्यूज के तौर से मतलब एक रिसेंट लाटरी कहते निकली है ओदा लाटरी जी का टिकट सी ना उन्हें अपना एड्रेस ही नहीं लिखाया हूं लाटरी दे विक्रेता कोई पिया ओदा माल सारा वो पता नहीं बेचारा है दुनिया ते कूच कर गया खबर गली च ना गलिया चो भी लंघ रहे होंगे लाटरी आले मतलब पहला रेहड़ी से समान जहा लद के ना दो चार चीजा उन्होंने मोटिया मोटिया भरमाण नु रखी होंगे सी मैं क्या भी अपनी किस्मत तो नहीं हैगी ए सुबंधी चल मैं किसी के ना पा के देख दी उन्होंने 50 रुपए पाए जी किसी के ना दे निकले स्टील दे दो हैंगर मैं चलो 50 रुपए तो निकले क्या बात है चलो मतलब लाटरी तो निकली लाटरी निकली 50 रुपए के हैंगर निकले दो ओही लाटरी सी एक मतलब भरमाण ने बड़ी बड़ी चीजा रखी होंगे पर हैंगर भी है गे सी तो निकले मैं मेरी फ्रेंड भोला तो मैं उन्हें क्या भोला आप लाटरी पाई है कहती रहन दे कहती उदो 200 सी कीमत लाटरी की कहती अपनी किस्मत एडी सुरली नहीं हैगी 200 भी जाता रहूगा आप नहीं पाते कहते लाटरी फिर ना जी मेरा व्याह ना जल्दी हो गया सी छोटी उम्र साडे घर रवाज सी छोटियां कुड़ियां नूं पहलां व्याह दिंदे हुंदे सी अच्छा ते मेरे ना आउंदे सुखना परमात्मा दी देर नाल ना दो लड़के हो गए मेरे ते मेरी जिठानी सी जेड़ी ओहदियां ना दो बेटियां हो गईयां हैना ते पहलां थोड़ा जिहा घरां च हुंदा ही सीगा कुड़ियां मुंडियां दा थोड़ा हुंदा ही सीगा भी जदों बच्चा ना हुंदा लड़का तां थोड़ा जिहा हुंदा ही इनसिक्योरिटी हुंदी कुड़ियां नूं बिल्कुल ते उहने जी चाल चली उन्हें मेरी मदर इन लॉ नाल मेरी जठानी ने ते उन्हें जान के अफवाह डालती ना भी साडा ता कुड़ी हुंदिया सार ही साडा ता फ्रिज निकलिया लाटरी चो अच्छा ओ माता साडी बड़ी उड्डी फिरे जी फ्रिज निकलिया
ਚਲੋ ਮੈਂ ਵੀ ਕਿਹਾ ਮੈਂ ਕਿਹਾ ਨਿਕਲ ਆਇਆ ਹੋਣਾ ਹੈਨਾ ਉਹਨਾਂ ਨੇ ਸਕੀਮ ਘੜ ਦਿੱਤੀ ਤੀਜੀ ਕੁੜੀ ਫੇਰ ਹੋ ਗਈ ਤਾਂ ਉਹਨਾਂ ਨੇ ਫੇਰ ਕਿਹਾ ਵੀ ਸਾਨੂੰ ਤਾਂ ਇੰਨੇ ਪੈਸੇ ਨਿਕਲੇ ਨੇ ਬੜਾ ਗੁੱਸਾ ਚੜਿਆ ਜੀ ਮੈਂ ਕਿਹਾ ਵੀ ਇਹਨਾਂ ਵੀ ਇਹ ਲਾਟਰੀਆਂ ਨਿਕਲੀਆਂ ਜਦੋਂ ਇਹਨਾਂ ਦੀ ਕੁੜੀ ਹੋ ਪੈਂਦੀ ਉਦੋਂ ਇਹਨਾਂ ਦੀ ਲਾਟਰੀ ਨਿਕਲ ਆਉਂਦੀ ਹੈ ਮੈਂ ਕਿਹਾ ਬੇਵਕੂਫ ਤਾਂ ਮਾਤਾ ਨੂੰ ਬਣਾ ਰਹੇ ਆ ਵੀ ਮਾਤਾ ਬੁਰਾ ਨਾ ਮੰਨੇ ਜਾਂ ਕੁੜੀਆਂ ਦਾ ਮੂੰਹ ਨਾ ਫਟਕਾਰੇ ਮਾਤਾ ਨੇ ਵੀ ਜੀ ਚੌੜੀ ਹੋ ਕੇ ਉਹਦਾ ਨਾਂ ਰੱਖਤਾ ਮਾਇਆ ਦੇਵੀ ਕੁੜੀ ਦਾ ਉਹ ਜਦੋਂ ਜਦੋਂ ਕੁੜੀ ਨਾਲ ਗੱਲ ਕਰਿਆ ਕਰੇ ਉਹਨੂੰ ਚੇਚਾ ਬਾਜ ਮਾਰਿਆ ਕਰੇ ਮਾਇਆ ਦੇਵੀ ਮੈਨੂੰ ਓਨਾ ਹੀ ਗੁੱਸਾ ਚੜਿਆ ਕਰੇ ਆ ਤਾਂ ਮੇਰੀ ਲਾਟਰੀ ਦੀ ਦਾਸਤਾਨ ਜੀ ਮੈਨੂੰ ਬੜਾ ਗੁੱਸਾ ਮੈਨੂੰ ਤਾਂ ਲਾਟਰੀ ਨਾਂ ਤੋਂ ਹੀ ਨਫ਼ਰਤ ਹੋ ਗਈ ਉਦੋਂ ਦੀ ਮੈਂ ਨੀ ਪਾਈ ਕਦੀ ਜੀ ਹੁਣ ਲਾਟਰੀ ਆ ਹੁਣ ਜਦੋਂ ਦਾ ਕੱਲ ਦਾ 2.5 ਕਰੋੜ ਨਿਕਲਿਆ ਕਿਸੇ ਦਾ ਫੇਰ ਮਨ ਲਲਚਾਇਆ ਜਾਂਦਾ ਵੀ ਸਾਗੇ ਵੇਖ ਲਈ ਹੁਣ ਮੈਂ ਸੋਚਦੀ ਆ ਗਿੱਲ ਆਂਟੀ ਦੇ ਨਾਮ ਵੀ ਪਾ ਕੇ ਦੇਖੀਏ ਹਾਂ ਮੈਨੂੰ ਵੀ ਲੱਗਦਾ ਵੀ ਗਿੱਲ ਆਂਟੀ ਦੇ ਨਾਮ ਦੀ ਲਾਟਰੀ ਪਾਓਗੇ ਤੇ ਨਿਕਲੂਗੀ ਕਿਉਂਕਿ ਦੇਖੋ ਹੁਣ ਗਿੱਲ ਆਂਟੀ ਕਹਿ ਰਿਹਾ ਵੀ ਜਿੰਨੇ ਵਾਰ ਪਾਈਆਂ ਨੇ ਸਾਰੀਆਂ ਨਿਕਲੀਆਂ ਨੇ ਬਹੁਤ ਬਹੁਤ ਸ਼ੁਕਰੀਆ ਜਸੀ ਜੀ ਤੁਸੀਂ ਪ੍ਰੋਗਰਾਮ ਦੇ ਨਾਲ ਜੁੜੇ ਸੋ ਬਹੁਤ ਵਾਰ ਕੁਝ ਗੱਲਾਂ ਇਮੋਸ਼ਨਲੀ ਸਾਡੇ ਅਹਿਸਾਸ ਦੇ ਨਾਲ ਜੁੜੀਆਂ ਹੁੰਦੀਆਂ ਨੇ ਸੋ ਬੇਸ਼ੱਕ ਆਪਾਂ ਨੂੰ ਪਤਾ ਵੀ ਮੁੰਡੇ ਤੇ ਕੁੜੀ ਦਾ ਕੋਈ ਫਰਕ ਨਹੀਂ ਹੈ ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿਚ ਇਹ ਵਰਤਾਰਾ ਇਹ ਵਰਤੀਰਾ ਸਾਨੂੰ ਵੇਖਣ ਨੂੰ ਮਿਲਦਾ ਜੋ ਕਿ ਚੰਗੀ ਗੱਲ ਨਹੀਂ ਹੈ ਸੋ ਸਾਡੇ ਨਾਲ ਇੱਕ ਸਰੋਤੇ ਜੁੜਿਆ ਜੀ 761 ਲਾਸਟ ਨੰਬਰ ਪਾਉਂਦੇ ਹਾਂ ਸਾਂਝ ਵੇਖਦੇ ਹਾਂ ਕੌਣ ਨੇ ਸਵਾਗਤ ਜੀ ਪ੍ਰੋਗਰਾਮ ਚ ਹੈਲੋ ਤੇ ਪਤਾ ਲੱਗ ਗਿਆ ਖੜ ਜਾ ਸਮਝ ਆ ਗਈ ਮੈਂ ਤਾਂ ਸਾਰਿਆਂ ਨੂੰ ਉਹ ਕਰਨਾ ਹੁੰਦਾ ਮਜ਼ਾਕ ਤੇ ਮੇਰਾ ਮਜ਼ਾਕ ਹੀ ਨੀ ਚੱਲਦਾ ਜੀ ਹੈਲੋ ਤੇ ਪਛਾਣ ਲੈਂਦੇ ਨੇ ਚਲੋ ਕੋਈ ਨੀ ਹੁਣ ਅਗਲੀ ਵਾਰ ਤੋਂ ਨਾ ਮੈਂ ਚਲਵਾ ਦੂੰਗੀ ਤੁਹਾਡਾ ਮਜ਼ਾਕ ਠੀਕ ਹੈ ਠੀਕ ਹੈ ਬਾਅਦ ਚ ਮੈਂ ਥੈਂਕ ਯੂ ਮਨਪ੍ਰੀਤ ਜੀ ਕਹਿ ਦੂੰਗੀ ਨਿਕਲੀ ਕਦੇ ਲਾਟਰੀ ਲਾਟਰੀ ਇੱਕ ਵਾਰ ਨਿਕਲੀ ਸੀ ਜੀ ਹਨਾ ਉਹ ਪਿੰਡ ਚ ਕਿਸੇ ਨੇ ਲਾਟਰੀ ਪਵਾਈ ਸੀ ਟੈਲੀਵਿਜ਼ਨ ਨਿਕਲਦੇ ਸੀਗੇ ਬਲੈਕ ਐਂਡ ਵਾਈਟ ਤੇ ਇੱਕ ਪੱਖੇ ਦੋ ਚੀਜ਼ਾਂ ਹੀ ਰੱਖੀਆਂ ਸੀ ਉਹਨੇ ਤੇ ਮੈਂ ਘਰਦਿਆਂ ਤੋਂ ਚੋਰੀ ਪਾਈ ਸੀ ਜੀ ਲਾਟਰੀ ਤੇ ਮੈਨੂੰ 100 ਰੁਪਏ ਵਿਚ ਪੱਖਾ ਨਿਕਲਿਆ ਸੀ ਓ ਵਾਹ ਜੀ ਵਾਹ ਕਿਆ ਬਾਤ ਹੈ ਮਤਲਬ ਫਿਰ ਤਾਂ ਘਰਦਿਆਂ ਦੇ ਗਰਮ ਸਵਾ ਠੰਡੇ ਹੋ ਗਏ ਉਹਨੇ ਫਟਾਫਟ ਪੱਖੇ ਨੂੰ ਦੇਖ ਕੇ ਹਾਂਜੀ ਫੇਰ ਠੰਡੇ ਹੋ ਗਏ ਸਾਡੇ ਹਜੇ ਵੀ ਉਹ ਲੱਗਿਆ ਹੋਇਆ ਪੱਖਾ ਲਾਟਰੀ ਦਾ ਫਿਰ ਮੈਨੂੰ ਫੋਟੋ ਖਿੱਚ ਕੇ ਭੇਜੋ ਠੀਕ ਹੈ ਉਹ ਪੇਕਿਆਂ ਦੇ ਘਰੇ ਲੱਗਾ ਮੈਨੂੰ ਜਾਣਾ ਪਊਗਾ ਚੱਲ ਜਦੋਂ ਗਏ ਯਾਦ ਕਰਕੇ ਇੱਕ ਨੰਬਰ ਜੀ ਦੂਜੇ ਨੰਬਰ ਤੇ ਗੱਲ ਆ ਇੱਕ ਨਾ ਜੀ ਅਸੀਂ ਛੋਟੇ ਛੋਟੇ ਭੈਣ ਭਰਾ 3-4 ਹੁੰਦੇ ਸੀ ਅੱਛਾ ਤੇ ਸਾਡੇ ਨਾ ਇੱਕ ਭੂਆ ਜੀ ਆਉਂਦੇ ਹੁੰਦੇ ਸੀ ਤੇ ਉਹ ਨਾ ਜਦੋਂ ਉਹਨਾਂ ਨੇ ਆਉਣਾ ਥੋੜੇ ਜੇ ਤਾਂ ਜਾਂ ਤਾਂ ਬਿਸਕੁਟ ਜਾਂ ਭੁਜੀਆ ਜਾਂ ਥੋੜੇ ਜੇ ਕੇਲੇ ਲੈ ਕੇ ਆਉਣੇ 5-4 ਤੇ ਉਹਨਾਂ ਨੇ ਜਾਂਦਿਆਂ ਹੋਏ ਨਾ ਇੱਕ ਬੱਚੇ ਨੂੰ 10-20 ਰੁਪਏ ਦੇ ਜਾਣੇ ਅੱਛਾ ਤੇ ਉਹ ਜਦੋਂ ਭੂਆ ਜੀ ਨੇ ਆਉਣਾ ਤੇ ਜਿਹਨੂੰ ਦੇ ਜਾਣਾ ਉਹਨੇ ਕਹਿ ਦੇਣਾ ਮੇਰੀ ਤਾਂ ਲਾਟਰੀ ਲੱਗ ਗਈ ਵੀ ਮੈਨੂੰ 10-20 ਰੁਪਏ ਦੇ ਗਏ ਹਨਾ ਤੇ ਜਦੋਂ ਭੂਆ ਜੀ ਨੇ ਫੇਰ ਆਉਣਾ ਥੋੜੇ ਕੁ ਦਿਨਾਂ ਬਾਅਦ ਉਦੋਂ ਬੱਚਿਆਂ ਨੇ ਅਸੀਂ ਸਾਰਿਆਂ ਰਲ ਕੇ ਨਾ ਉਹ ਭੂਆ ਆਈ ਆ ਉਹ ਕਹਿੰਦੇ ਕਿਹੜੇ ਕਹਿੰਦੇ ਲਾਟਰੀ ਭੂਆ ਆਈ ਆ ਐਲਕੀ ਦੇਖੋ ਚੀਜ਼ ਨਿਕਲਦੀ ਆ ਉਹ ਭੂਆ ਜੀ ਵੀ ਤਿੱਖੇ ਸੀ ਉਹ 3-4 ਨੂੰ ਵਾਰੀ ਵਾਰੀ ਦੇ ਕੇ ਜਾਂਦੇ ਸੀ ਇੱਕ ਵਾਰ ਮੇਰੀ ਭੈਣ ਨੂੰ ਦੇ ਗਿਆ ਇੱਕ ਵਾਰ ਭਰਾ ਨੂੰ ਦੇ ਗਿਆ ਇੱਕ ਵਾਰ ਮੈਨੂੰ ਉਹ ਜਿਹੜਾ ਖੜੇ ਅਸੀਂ ਸਾਰੇ ਹੁੰਦੇ ਸੀ ਸਾਨੂੰ 10-20 ਰੁਪਏ ਦੇਊ ਹਨਾ ਜਿਹਨੂੰ ਉਹ ਫੜਾ ਜਾਂਦੀ ਫਿਰ ਉਹਦੀ ਲਾਟਰੀ ਨਿਕਲੇ ਦੂਜੇ ਨੇ ਕਸਮ ਪੂਰੀ ਖਾ ਲਈ ਵਾਜੀ ਵਾ ਮਤਲਬ ਤੁਹਾਡੇ ਤਾਂ ਫਿਰ ਲਾਟਰੀ ਵਾਲੇ ਬੜੇ ਚੰਗੇ ਸੀ ਸਾਰਿਆਂ ਦੀ ਹਰ ਵਾਰ ਕੱਢ ਜਾਂਦੇ ਸੀ ਤੇ ਸਪੀਕਰ ਵੀ ਅਸੀਂ ਲਾਟਰੀ ਭੂਆ ਹੀ ਕਹਿੰਦੇ ਹਾਂ ਲਾਟਰੀ ਭੂਆ ਕਿਆ ਬਾਤ ਹੈ ਮਨਪ੍ਰੀਤ ਜੀ ਬਹੁਤ ਵਧੀਆ ਲੱਗਿਆ ਲਾਟਰੀ ਭੂਆ ਦੀਆਂ ਗੱਲਾਂ ਤੇ ਲਾਟਰੀ ਭੂਆ ਦੀਆਂ ਲਾਟਰੀਆਂ ਹਮੇਸ਼ਾ ਯਾਦ ਰਹਿਣਗੀਆਂ ਸਾਨੂੰ ਬਹੁਤ ਬਹੁਤ ਸ਼ੁਕਰੀਆ ਹੁਣ ਸਮਾਂ ਬਹੁਤ ਤੇਜ਼ ਰਫਤਾਰ ਨਾਲ ਭੱਜ ਰਿਹਾ ਗੱਲਾਂ ਤੇ ਮੈਂ ਹੋਰ ਵੀ ਸਾਂਝੀਆਂ ਕਰਨੀਆਂ ਸੀ ਪਰ ਹੁਣ ਕੀ ਕਰੀਏ ਬੜੀ ਤੇਜ਼ ਰਫਤਾਰ ਨਾਲ ਸਮਾਂ ਪਰ ਪਹਿਲਾਂ ਮੈਂ ਹੁਣ ਨਾ ਸੁਨੇਹੇ ਪੜੂੰਗੀ ਫਿਰ ਮੇਰੇ ਕੋਲ ਇਸ ਵੇਲੇ 3 ਸਾਡੇ ਸਰੋਤੇ ਲਾਈਨ ਤੇ ਨੇ ਜੀ ਗੁਰਜੀਤ ਜੀ ਸਾਡੇ ਨਾਲ ਨੇ ਹੰਸਾ ਜੀ ਨਾਲ ਨੇ ਬਲਵਿੰਦਰ ਬਿੱਲਾ ਜੀ ਵੀ ਸਾਡੇ ਨਾਲ ਨੇ ਤੁਹਾਡੇ ਸਾਰੇ ਨਾਲ ਸਾਂਝ ਬਣਾਉਂਗੀ ਪਰ ਪਹਿਲਾਂ ਸਾਰੇ ਸੁਨੇਹੇ ਸਾਂਝੇ ਕਰਨ ਦੇ ਕਿਉਂਕਿ ਆਪਾਂ ਕਿਹਾ ਨੇ 25 ਮਿੰਟ ਦੇ ਆਪਾਂ ਸੁਨੇਹੇ ਪੜ੍ਹਨੇ ਸ਼ੁਰੂ ਕਰਨੇ ਨੇ ਲੋ ਮੋਹਨ ਜੀ ਬਠਿੰਡਾ ਤੋਂ ਸੁਨੇਹੇ ਦੇ ਜ਼ਰੀਏ ਜੁੜੇ ਨੇ ਕਹਿੰਦੇ ਜੀ ਇਸ ਲਾਟਰੀ ਦੇ ਚੱਕਰ ਵਿਚ ਗਗਨ ਜੀ ਕਹਿੰਦੇ ਮੇਰਾ 1 ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ ਕਦੇ ਵੀ 1 ਕਰੋੜ ਵਾਲੀ ਲਾਟਰੀ ਨਹੀਂ ਨਿਕਲੀ ਮੋਹਨ ਜੀ ਇਸ ਨੁਕਸਾਨ ਦੇ ਭਾਈਵਾਲ ਨਾਲ ਤੁਸੀਂ ਇਕੱਲੇ ਨੀ ਸਾਰਿਆਂ ਦੀ ਮੇਰੀ ਵੀ ਨੀ ਕਦੇ 1 ਕਰੋੜ ਵਾਲੀ ਨਿਕਲੀ ਤੇ ਲੋ ਖੁਸ਼ਹਾਲ ਜੀ ਕੀ ਕਹਿ ਰਹੇ ਨੇ ਖੁਸ਼ਹਾਲ ਜੀ ਕਹਿ ਰਹੇ ਨੇ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਖੁਸ਼ਹਾਲ ਸਿੰਘ ਮਲ ਸੁਨੀਤਾ ਰਾਣੀ ਗੁਰਨੀਤ ਪੂਜਾ ਰਮਨ ਹੀਰ ਅਮਿਤ ਰਮਿਤ ਪਿੰਡ ਗੁਜਰਪੁਰ ਕਲਾਂ ਨਵਾਂ ਸ਼ਹਿਰ ਤੋਂ ਤੇ ਕਹਿ ਰਿਹਾ ਜੀ 10 ਪੈਸੇ ਵਾਲੀ ਲਾਟਰੀ ਬਹੁਤ ਪਾਈ ਨਿਕਲੇ 20-25-50 ਤੇ ਕਿਤੇ 1 ਰੁਪਇਆ ਨਿਕਲ ਜਾਵੇ ਤਾਂ ਚੰਮਲ ਕੇ ਸਾਰੇ ਪੈਸਿਆਂ ਦੀ ਲਾਟਰੀ ਪਾ ਕੇ ਹਾਰ ਜਾਂਦੇ ਸੀ
ਚੰਦ ਪਰਦੇਸੀ ਦੇ ਫੋਨ ਮਿਲ ਜਾਵੇ, ਇਹ ਵੀ ਬਹੁਤ ਵੱਡੀ ਲਾਟਰੀ ਹੁੰਦੀ ਹੈ, ਕਿਸੇ ਲਾਟਰੀ ਤੋਂ ਘੱਟ ਨਹੀਂ ਹੈ। ਵਾਹ ਜੀ ਵਾਹ, ਗੁਆਂਢੀਆਂ ਨੇ ਕਮਾਲ ਕਰਤੀ। ਸੁਖਵਿੰਦਰ ਜੀ 100 ਰੁਪਿਆ ਮੋੜ ਦਿੱਤਾ ਸੀ, ਕਿਆ ਬਾਤ ਹੈ, ਮੈਨੂੰ ਨਹੀਂ ਲੱਗਦਾ ਮੋੜਿਆ ਹੋਊਗਾ। ਤੇ ਨਾਲ ਨਾਲ ਪ੍ਰੋਗਰਾਮ ਦੇ ਵਿਚ ਹਰਜਿੰਦਰ ਛਿੰਦਾ ਜੀ ਜਿਹੜੇ ਆ ਕਹਿ ਰਹੇ ਨੇ ਜੀ, ਗਗਨ ਜੀ ਕਹਿੰਦੇ ਅੱਜ ਆਉਂਗੇ ਜਾਂ ਨਹੀਂ? ਦੇਖੋ ਹਾਂ, ਮੈਨੂੰ ਪਤਾ ਅੱਜ ਤੁਹਾਡੇ ਸਾਰਿਆਂ ਕੋਲ ਪੋਸਟਰ ਲੇਟ ਪਹੁੰਚਿਆ। ਅੱਜ ਤੇ ਵਾਕਈ ਕਮਾਲ ਹੋ ਗਈ ਕਿ ਮੈਂ ਜਦੋਂ ਹੀ ਪੋਸਟਰ ਸੈਂਡ ਕੀਤਾ ਤੁਸੀਂ ਸਾਰੇ ਨਾਲ ਜੁੜ ਗਏ। ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ ਤੇ ਵਾਕਈ ਮੇਰੀ ਲਾਟਰੀ ਹੈ ਤੁਸੀਂ ਸਾਰੇ ਇੱਥੇ, ਤੁਹਾਡਾ ਸਾਰਿਆਂ ਦਾ ਪਿਆਰ ਕਿ ਬਿਲਕੁਲ ਮੌਕੇ ਤੇ ਮੈਸੇਜ ਪਹੁੰਚਦੇ ਵੀ ਤੁਸੀਂ ਸਾਰੇ ਆ ਗਏ ਹੋ। ਤੇ ਲੋ ਫਿਰ ਆਪਾਂ ਆ ਗਿਆ। ਕਹਿੰਦੇ ਜੀ ਬਹੁਤ ਮਿਹਨਤ ਕਰਨੀ ਪੈਂਦੀ ਹੈ ਗਗਨ ਜੀ, ਪੜ੍ਹ ਦਿੰਦੇ ਹੋ ਤਾਂ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ ਸੁਨੇਹਿਆਂ ਨੂੰ ਸੁਣ ਕੇ, ਜੇਕਰ ਨਹੀਂ ਪੜ੍ਹਦੇ ਤਾਂ ਨੀਂਦ ਦੂਰ ਹੋ ਜਾਂਦੀ ਹੈ, ਉੱਡ ਜਾਂਦੀ ਹੈ। ਕਿਆ ਬਾਤ ਹੈ, ਬਹੁਤ ਬੜੀਆ। ਨਾ ਝਟਕੋ ਜ਼ੁਲਫ ਸੇ ਪਾਣੀ, 5 ਮਿੰਟ ਕਿਧਰ ਗਏ ਜੀ, 6:27 ਹੋ ਗਏ। ਨਹੀਂ ਨਹੀਂ, ਮੈਂ ਮੇਰੇ ਹਿਸਾਬ ਨਾਲ 6:25 ਤੇ ਸ਼ੁਰੂ ਕਰਤੇ ਸੀ। ਹਾਂ, ਜਦੋਂ ਮੈਂ ਬੋਲਣਾ ਸ਼ੁਰੂ ਕੀਤਾ ਉਦੋਂ 26 ਹੋ ਗਏ ਸੀ। ਮਨਪ੍ਰੀਤ ਜੀ ਕਹਿੰਦੇ ਅਸੀਂ ਛੋਟੇ ਛੋਟੇ 3-4 ਭਰਾ ਹੁੰਦੇ ਸੀ ਜੀ, ਅਸੀਂ 7 ਜਣੇ ਆ, 3-4 ਆ ਜੀ, 7 ਜਣੇ ਸੀ ਜਾਂ 3000। ਹਾਂ ਵੈਸੇ ਨਾ ਖੁਸ਼ਹਾਲ ਜੀ, ਜਦੋਂ ਉਹਨਾਂ ਨੇ ਛੋਟੇ ਛੋਟੇ ਕਿਹਾ ਨਾ, ਮੇਰੇ ਵੀ ਦਿਮਾਗ ਚ ਆ ਗੱਲ ਆਈ ਸੀ। ਤੇ ਮੋਹਨ ਜੀ ਕਹਿ ਰਹੇ ਜੀ, ਸਾਡਾ ਚੰਨ ਪਰਦੇਸੀ ਸਾਡੇ ਲਈ ਹੈ ਲਾਟਰੀ, ਸਾਡੀ ਕਾਲ ਮਿਲ ਜਾਵੇ ਸਾਡੇ ਲਈ ਹੈ ਲਾਟਰੀ, ਸਾਨੂੰ ਚਾਹੀਦਾ ਨਹੀਂ ਲੱਖਾਂ ਤੇ ਕਰੋੜ ਵਾਲਾ ਧਨ, ਸੁਣ ਲੱਖਾਂ ਦੀਆਂ ਸਾਡਾ ਗੱਲਾਂ ਸਾਡਾ ਖਿਲ ਜਾਵੇ ਮਨ, ਸੁਣ ਲੱਖਾਂ ਦੀਆਂ ਗੱਲਾਂ ਸਾਡਾ ਖਿਲ ਜਾਵੇ ਮਨ, ਸਾਨੂੰ ਗਗਨ ਦੇ ਰੂਪ ਦੇ ਵਿਚ ਇੱਥੇ ਆਈ ਲਾਟਰੀ, ਸਾਡਾ ਚੰਨ ਪਰਦੇਸੀ ਹੈ ਸਾਡੇ ਲਈ ਲਾਟਰੀ, ਸਾਡਾ ਚੰਨ ਪਰਦੇਸੀ ਹੈ ਸਾਡੇ ਲਈ ਲਾਟਰੀ। ਕਿਆ ਬਾਤ ਹੈ ਜੀ, ਮੇਰੇ ਲਈ ਤੁਸੀਂ ਸਾਰੇ ਲਾਟਰੀ ਹੋ, ਤੁਹਾਡਾ ਸਾਰਿਆਂ ਦਾ ਪਿਆਰ ਲਾਟਰੀ ਹੈ। ਸੋ ਆਪਣੀਆਂ ਇਹ ਲਾਟਰੀਆਂ ਹਮੇਸ਼ਾ ਜਿੰਦਾਬਾਦ ਰਹਿਣ, ਕਾਮਯਾਬ ਰਹਿਣ, ਤਰੱਕੀਆਂ ਚ ਰਹਿਣ, ਸਾਡੀਆਂ ਇਹੋ ਦੁਆਵਾਂ। ਅਵਤਾਰ ਜੀ ਦੇਹਰਾਦੂਨ ਉੱਤਰਾਖੰਡ ਤੋਂ, ਗਗਨ ਜੀ ਨਮਸਕਾਰ, ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਬਹੁਤ ਸੋਹਣਾ ਪ੍ਰੋਗਰਾਮ। ਹੰਸਾ ਜੀ ਵੱਲੋਂ ਵੀ ਬਹੁਤ ਸੋਹਣੇ ਥਮਸਅਪ ਪਹੁੰਚ ਗਏ ਜੀ, ਬਹੁਤ ਸੋਹਣਾ ਪ੍ਰੋਗਰਾਮ। ਸੁਖਪਾਲ ਜੀ ਨਤਰੋੜ ਤਲਵੰਡੀ ਸਾਬੋ, ਇਨ੍ਹਾਂ ਦਾ ਪਹਿਲਾਂ ਐਡਰੈਸ ਹੁੰਦਾ ਸੀ ਪਰ ਹੁਣ ਨੈਸ਼ਨਲ ਕਲੋਨੀ ਗਲੀ ਨੰਬਰ 12 ਬਠਿੰਡਾ ਤੋਂ ਜੁੜਦੇ ਨੇ। ਕਹਿ ਰਹੇ ਆ ਜੀ, ਸਾਡੇ ਪਿੰਡ ਤਲਵੰਡੀ ਸਾਬੋ ਵਿਖੇ ਵਿਸਾਖੀ ਦੇ ਮੇਲੇ ਤੇ ਕਈ ਸਾਲ ਪਹਿਲਾਂ ਇੱਕ ਸਟਾਲ ਤੇ ਰਿੰਗ ਪਾਉਂਦੇ ਹੁੰਦੇ ਸੀ, ਮੇਰਾ ਰਿੰਗ ਕਦੇ ਵੀ ਨਹੀਂ ਪਿਆ, ਪਰ ਮੇਰੇ ਭਾਣਜੇ ਨੇ ਰਿੰਗ ਸਹੀ ਥਾਂ ਤੇ ਪਾ ਕੇ ਇੱਕ ਆਡੀਓ ਕੈਸੇਟ ਪ੍ਰਾਪਤ ਕੀਤੀ ਸੀ। ਅੱਜ ਵੀ ਮੇਰੇ ਅੱਜ ਵੀ ਯਾਦ ਹੈ ਕਿ ਉਹ ਹੰਸਰਾਜ ਹੰਸ ਜੀ ਦੀ ਆਹ ਟੁੱਟਦੀ ਨਾ ਪਾਰ ਟੁੱਟਦੀ ਕੈਸੇਟ ਸੀ। ਕਿਆ ਬਾਤ ਹੈ ਸੁਖਪਾਲ ਜੀ, ਉਦੋਂ ਜਦੋਂ ਕੈਸੇਟ ਵੀ ਨਿਕਲੇ ਆਉਣੀ ਨਾ, ਚਾਹ ਚੜ ਜਾਂਦਾ ਸੀਗਾ ਵਾਕਈ। ਮੇਰੇ ਦੋਸਤਾਂ ਨੂੰ ਸਾਡੇ ਪਿੰਡ ਦੀ 1 ਕਰੋੜ ਰੁਪਏ ਦੀ ਰਾਖੀ ਬੰਪਰ ਲਾਟਰੀ ਨਿਕਲੀ ਸੀ, ਲਾਟਰੀ ਵਿਕਰੇਤਾ ਨੇ ਧੱਕੇ ਦੇ ਨਾਲ ਦੇ ਦਿੱਤੀ ਸੀ, ਕਹਿੰਦਾ ਰੱਖ ਲੋ ਜ਼ਰੂਰ ਨਿਕਲੂਗੀ। ਦੂਜੇ ਦਿਨ ਹੀ ਲਾਟਰੀ ਨਿਕਲ ਗਈ, ਮੈਂ ਵੀ ਭਾਈ ਮੇਰੀ ਨਿਕਲੀ ਨੀ, 100 ਰੁਪਏ ਖਰਾਬ ਕਰ ਲਈ। ਆਹ ਵੀ ਗੱਲ ਤੁਹਾਡੀ ਸਹੀ ਹੈ। ਮੇਰੀ ਰਿੰਕੂ ਜੀ 35 ਮੋਗਾ ਤੋਂ ਕਹਿ ਰਿਹਾ ਕਿ ਐਤਕੀ ਗੇਲ ਆਂਟੀ ਦੇ ਨਾਂ ਤੇ ਲਾਟਰੀ ਪਾਵਾਂਗਾ, ਪੈਸੇ ਮੈਂ ਤੇ ਗਗਨ ਜੀ ਦੋਨੋਂ ਲਾ ਲਵਾਂਗੇ। ਆਹ ਵੀ ਗੱਲ ਤੁਹਾਡੀ ਸਹੀ ਹੈ, ਚਲੋ ਮੇਰੇ ਨਾਂ ਤੇ ਵੀ ਨਾਲ ਨਾਲ ਲਾਈ ਚੱਲਿਓ, ਜੇ ਲਾਟਰੀ ਨਿਕਲੇਗੀ ਤਾਂ ਦੱਸ ਦਿਓ। ਤੇ ਦਵਿੰਦਰ ਕੌਰ ਧਾਲੀਵਾਲ ਜੀ ਕਹਿ ਰਹੇ ਹੈ ਕਿ ਗਗਨ ਮੈਨੂੰ ਐਂ ਲੱਗ ਰਿਹਾ ਸੀ ਅੱਜ ਤੁਸੀਂ ਆਉਣਾ ਨਹੀਂ ਹੈ, ਕਹਿੰਦੇ ਮੈਂ ਤਾਂ ਰਿਪੀਟ ਦੇ ਚੱਕਰ ਚ ਰਹਿ ਗਈ, ਲੈ ਦੱਸ ਤੂੰ ਮੈਨੂੰ ਬਹੁਤ ਲੇਟ ਦੱਸਿਆ ਵੀ ਲਾਈਵ ਪ੍ਰੋਗਰਾਮ ਹੈ। ਸੋ ਅੱਜ ਵਾਕਈ ਮੈਂ ਮੰਨਦੀ ਹਾਂ ਕਿ ਲੇਟ ਹੋ ਗਈ ਹੈ ਮੈਂ ਤੁਹਾਨੂੰ ਦੱਸਣ ਚ। ਕੈਪਟਨ ਬਲਜਿੰਦਰ ਜੀ ਸਾਡੇ ਨਾਲ ਜੁੜ ਗਏ ਨੇ ਜੀ, ਸੋ ਪ੍ਰਿੰਸੀਪਲ ਨੇ ਲੁਧਿਆਣਾ ਤੋਂ ਜਸਵਿੰਦਰ ਜੀ ਵਿਨੀ ਪੈਕ, ਗ੍ਰੇਟ ਥੈਂਕਸ ਗਗਨ ਜੀ, ਸਤਿ ਸ੍ਰੀ ਅਕਾਲ ਤੇ ਥੈਂਕ ਯੂ। ਬਲਜਿੰਦਰ ਸਿੰਘ ਪ੍ਰਿੰਸੀਪਲ ਲੁਧਿਆਣਾ ਤੋਂ, ਸੋ ਸ਼ੁਕਰੀਆ। ਸੁਰਿੰਦਰ ਸੰਧੂ ਜੀ ਸਾਡੇ ਨਾਲ, ਤੇ ਬਾਕੀ ਦੇ ਜਿਹੜੇ ਸੁਨੇਹੇ ਨੇ ਅਹਿਮਦਗੜ੍ਹ ਮੰਡੀ ਤੋਂ ਮੁਹੰਮਦ ਅਨਵਰ ਅੰਸਾਰੀ ਤੇ ਇਨ੍ਹਾਂ ਦਾ ਪੂਰਾ ਪਰਿਵਾਰ ਜੀ, ਪੂਰੇ ਪਰਿਵਾਰ ਦੇ ਵਿਚ ਕੌਣ ਕੌਣ ਨੇ, ਮੁਹੰਮਦ ਅਨਵਰ ਅੰਸਾਰੀ, ਰਵੀਨਾ ਆਫੀਆ, ਮੁਹੰਮਦ ਜਾਵੇਦ ਅੰਸਾਰੀ ਤੇ ਸਾਰਾ ਪਰਿਵਾਰ, ਕੁਲਵੰਤ ਗਿੱਲ ਜੀ ਮਲੋਟ ਤੋਂ, ਤੇ ਸਤਿ ਸ੍ਰੀ ਅਕਾਲ ਬੁਲਾ ਰਿਹਾ ਗਗਨਦੀਪ ਮੈਡਮ ਜੀ, ਅੱਜ ਅਸੀਂ ਹਾਜ਼ਰ ਹੋ ਗਏ ਹਾਂ ਜੀ ਕੁਲਵੰਤ ਗਿੱਲ ਮਡਲੋਰ ਤੋਂ, ਬਹੁਤ ਵਧੀਆ ਲੱਗਿਆ, ਪਰਿਵਾਰ ਦੇ ਵਿਚ ਹਾਜ਼ਰੀ ਲੱਗਦੀ ਹੈ ਨਾ ਸਾਡੀ, ਸਾਰਿਆਂ ਦੀ ਚਾਹ ਚੜ ਜਾਂਦਾ। ਤੇ ਇੰਦਰਜੀਤ ਜੀ ਥਾਈਲੈਂਡ ਤੋਂ, ਔਰ ਹਰਮੇਲ ਜੀ ਬਠਿੰਡਾ ਤੋਂ, ਬਲਵੀਰ ਬੱਬੀ ਜੀ ਵੀ ਮਾਚੀਵਾੜਾ ਤੋਂ, ਜਰਨੈਲ ਜੀ ਪਿੰਡ ਬੜੀ ਦੁਬਈ ਤੋਂ, ਰਾਕੇਸ਼ ਜੀ ਪਰਸ ਆਸਟ੍ਰੇਲੀਆ ਤੋਂ, ਇੰਦਰ ਜੀ ਆਸਟ੍ਰੇਲੀਆ ਮੈਲਬੋਰਨ ਤੋਂ, ਗੁਰਪ੍ਰੀਤ ਕਿਆਨ ਜੀ ਬੁਢਲਾਡਾ ਤੋਂ, ਸਾਰੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ ਅੱਜ ਦੇ ਇਸ ਮੰਚ ਤੇ ਸਾਡੇ ਨਾਲ ਜੁੜਨ ਦੇ ਲਈ। 5 ਭੈਣਾਂ 3 ਭਰਾ, ਮਨਪ੍ਰੀਤ ਜੀ ਵੱਲੋਂ ਸੁਨੇਹਾ ਪਹੁੰਚ ਗਿਆ, ਕਿਹੋ ਜਿਹਾ ਲੱਗਿਆ ਪ੍ਰੋਗਰਾਮ, ਫੀਡਬੈਕ ਦੇ ਦਿਓ 8155557598 ਤੇ, ਦਰਸ਼ਨ ਸਿੰਘ ਬਸਰਾਉਣ ਜੀ ਨੂੰ 2196704549 ਤੇ, ਸਰਵਨ ਸਿੰਘ ਟਿਵਾਣਾ ਜੀ ਨੂੰ ਕੱਲ ਫਿਰ ਮਿਲਾਂਗੇ ਕੁਛ ਨਾ ਕੁਛ ਨਵਾਂ ਖਾਸ ਲੈ ਕੇ। ਤਦ ਤੱਕ ਦੇ ਲਈ ਗਗਨਦੀਪ ਚਾਹੇਗੀ ਤੁਹਾਡੇ ਸਾਰਿਆਂ ਤੋਂ ਇਜਾਜ਼ਤ, ਕਿਉਂਕਿ ਗੁਰਪ੍ਰੀਤ ਚਾਹਲ ਜੀ ਨੇ ਬਿਲਕੁਲ ਤਿਆਰ ਬਰ ਤਿਆਰ ਤੁਹਾਡੇ ਸਾਰਿਆਂ ਦੇ ਨਾਲ ਪਾਉਣ ਦੇ ਲਈ ਸਾਂਝ।